ਪ੍ਰਿੰਸੀਪਲਜ਼ ਆਫ ਮਾਈਕਰੋ ਇਕਨੋਮਿਕਸ ਪਾਰਟ 2 ਦੇ ਵਿੱਚ ਅੱਜ ਅਸੀਂ ਡਿਸਕਸ ਕਰਾਂਗੇ ਇੰਟਰੋਡਕਸ਼ਨ ਟੂ ਇਕਨੋਮਿਕਸ ਐਂਡ ਇਕੋਨਮੀ, ਅਰਥਸ਼ਾਸਤਰ ਅਤੇ ਅਰਥ ਵਿਵਸਥਾ ਦੀ ਜਾਣ ਪਹਿਚਾਣ। ਪ੍ਰੋਫੈਸਰ ਸੈਮਨਸਨ ਨੇ ਅਰਥਸ਼ਾਸਤਰ ਦੀ ਜਿਹੜੀ ਪਰਿਭਾਸ਼ਾ ਹੈ ਉਹ ਕਈ ਢੰਗਾਂ ਨਾਲ ਦਿੱਤੀ ਹੈ। ਉਹਨਾਂ ਦੇ ਮੁਤਾਬਕ ਅਰਥਸ਼ਾਸਤਰ ਦੇ ਵਿੱਚ ਅਸੀਂ, ਜਿਸ ਨੂੰ ਅਸੀਂ ਅਰਥ ਵਿਗਿਆਨ ਵੀ ਕਹਿੰਦੇ ਹਾਂ, ਉਹਦੇ ਵਿੱਚ ਅਸੀਂ ਵੱਖ ਵੱਖ ਜਿਹੜੀਆਂ ਇੰਸਟੀਟਿਊਸ਼ਨਸ ਨੇ, ਸੰਸਥਾਵਾਂ ਨੇ, ਉਹ ਕਿਵੇਂ ਕੰਮ ਕਰਦੀਆਂ ਉਹਦੇ ਬਾਰੇ ਦੱਸਿਆ। ਫਿਰ ਉਹਨਾਂ ਨੇ ਦੱਸਿਆ ਕਿ ਇੱਕ ਗੌਰਮੈਂਟ ਜਿਹੜੀ ਹੈ ਕਿਵੇਂ ਕੰਮ ਕਰਦੀ ਹੈ, ਇਕੋਨਮੀ ਜਿਹੜੀ ਹੈ ਕਿਵੇਂ ਵਰਕ ਕਰਦੀ ਹੈ ਉਹਦੇ ਬਾਰੇ ਦੱਸਿਆ। ਫਿਰ ਉਹਨਾਂ ਨੇ ਦੱਸਿਆ ਕਿ ਅਰਥਸ਼ਾਸਤਰ ਦੇ ਵਿੱਚ ਅਸੀਂ ਆਮ ਤੌਰ 'ਤੇ ਡਿਸਕਸ ਕਰਦੇ ਹਾਂ ਜਿਹੜੀਆਂ ਵੀ ਇਕਨੋਮਿਕ ਐਕਟੀਵਿਟੀਜ਼ ਨੇ, ਆਰਥਿਕ ਕਿਰਿਆਵਾਂ ਨੇ ਵੱਖਰੇ ਵੱਖਰੇ ਸੰਸਥਾਵਾਂ ਦੀਆਂ, ਅਤੇ ਇਸ ਤੋਂ ਇਲਾਵਾ ਜਿਹੜੇ ਨੇ ਅਰਥਸ਼ਾਸਤਰ ਦੇ ਵਿੱਚ ਅਸੀਂ ਜਿਹੜੀ ਹੈ ਦੁਰਲੱਭਤਾ, ਕਿਉਂਕਿ ਕਿਸੇ ਵੀ ਅਰਥ ਵਿਵਸਥਾ ਵਿੱਚ ਜਿਹੜੇ ਸਾਧਨ ਨੇ ਉਹ ਦੁਰਲੱਭ ਪਾਏ ਜਾਂਦੇ ਆ, ਲੇਕਿਨ ਉਹਨਾਂ ਸਾਧਨਾਂ ਦੇ ਵਿਕਲਪਿਕ ਪ੍ਰਯੋਗ ਹੁੰਦੇ ਨੇ, ਇੱਕ ਤੋਂ ਜ਼ਿਆਦਾ ਪ੍ਰਯੋਗ ਹੁੰਦੇ ਨੇ, ਤਾਂ ਇਹਨਾਂ ਸਾਧਨਾਂ ਨੂੰ ਅਸੀਂ ਪ੍ਰਯੋਗ ਕਰਨਾ ਹੁੰਦਾ ਹੈ ਆਪਣੀ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ। ਅਤੇ ਜ਼ਰੂਰਤਾਂ ਜਿਹੜੀਆਂ ਨੇ ਸਾਡੀਆਂ ਕੀ ਹੁੰਦੀਆਂ ਨੇ, ਅਨਲਿਮਿਟਿਡ ਹੁੰਦੀਆਂ ਨੇ, ਅਸੀਮਿਤ ਹੁੰਦੀਆਂ ਨੇ। ਤਾਂ ਅਰਥਸ਼ਾਸਤਰ ਦੇ ਵਿੱਚ ਅਸੀਂ ਇਹਨਾਂ ਗੱਲਾਂ ਦਾ ਹੀ ਅਧਿਐਨ ਕਰਦੇ ਹਾਂ ਕਿ ਕਿਵੇਂ ਅਸੀਂ ਦੁਰਲੱਭ ਸਾਧਨਾਂ ਦਾ ਪ੍ਰਯੋਗ ਕਰਕੇ ਵੱਧ ਤੋਂ ਵੱਧ ਜ਼ਰੂਰਤਾਂ ਜਿਹੜੀਆਂ ਨੇ ਅਸੀਂ ਪੂਰੀਆਂ ਕਰ ਸਕੀਏ। ਤਾਂ ਇਸ ਤੋਂ ਇਲਾਵਾ ਟਾਈਮ ਸਮੇਂ ਸਮੇਂ ਸਿਰ ਵੱਖਰੇ ਵੱਖਰੇ ਅਰਥਸ਼ਾਸਤਰੀਆਂ ਨੇ ਆਪਣੇ ਆਪਣੇ ਢੰਗ ਦੇ ਨਾਲ ਅਰਥਸ਼ਾਸਤਰ ਦੀ ਪਰਿਭਾਸ਼ਾ ਦਿੱਤੀ, ਜਿਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਪਰਿਭਾਸ਼ਾ ਦਿੱਤੀ ਉਹ ਦਿੱਤੀ ਐਡਮ ਸਮਿਥ। ਐਡਮ ਸਮਿਥ, ਜਿਸ ਨੂੰ ਅਸੀਂ ਫਾਦਰ ਆਫ ਇਕਨੋਮਿਕਸ ਵੀ ਕਹਿ ਦਿੰਦੇ ਹਾਂ, ਤਾਂ ਉਹਨਾਂ ਦੇ ਮੁਤਾਬਕ ਇਕਨੋਮਿਕਸ ਜਿਹੜੀ ਹੈ ਇਜ਼ ਐਨ ਇਨਕੁਆਇਰੀ ਇਨ ਟੂ ਦਾ ਨੇਚਰ ਐਂਡ ਕੋਜਿਜ਼ ਆਫ ਵੈਲਥ ਆਫ ਨੇਸ਼ਨ, ਕਿ ਅਰਥਸ਼ਾਸਤਰ ਇੱਕ ਇਨਕੁਆਇਰੀ ਹੈ, ਇੱਕ ਪੁੱਛਗਿੱਛ ਹੈ ਕਿ ਕਿਸ ਤਰ੍ਹਾਂ ਇੱਕ ਦੇਸ਼ ਦੇ ਵਿੱਚ ਧਨ ਪ੍ਰਾਪਤ ਹੁੰਦਾ, ਕੋਜਿਸ ਹੁੰਦੀ ਹੈ, ਕੋਜਿਸ ਕੀ ਹੈ ਧਨ ਪ੍ਰਾਪਤ ਕਰਨ ਦੇ, ਅਤੇ ਇਸਦੀ ਜਿਹੜੀ ਪ੍ਰਕਿਰਤੀ ਕੀ ਹੈ। ਤਾਂ ਜਿਹੜੀ ਐਡਮ ਸਮਿਥ ਨੇ ਪਰਿਭਾਸ਼ਾ ਦਿੱਤੀ, ਉਸ ਪਰਿਭਾਸ਼ਾ ਦੇ ਵਿੱਚ ਅਰਥਸ਼ਾਸਤਰ ਦੇ ਵਿੱਚ ਸਿਰਫ ਧਨ ਦੇ ਨਾਲ ਸੰਬੰਧਿਤ ਕਿਰਿਆਵਾਂ ਦਾ ਅਧਿਐਨ ਕੀਤਾ ਜਾਂਦਾ, ਤਾਂ ਨੇਚਰ ਆਫ ਵੈਲਥ ਜਿਹੜੀ ਹੈ ਜਾਂ ਮੀਨਿੰਗ ਆਫ ਵੈਲਥ ਜਿਹੜਾ ਹੈ ਉਹਨਾਂ ਦਾ ਅਧਿਐਨ ਕੀਤਾ ਜਾਂਦਾ। ਤਾਂ ਮੀਨਿੰਗ ਦੇ ਵਿੱਚ ਜਾਂ ਨੇਚਰ ਦੇ ਵਿੱਚ ਉਹਨਾਂ ਨੇ ਸਿਰਫ ਮਟੀਰੀਅਲਿਸਟਿਕ ਗੁੱਡਸ ਜਿਹੜੀਆਂ ਕਿ ਦੁਰਲੱਭ ਨੇ ਉਹਨਾਂ ਦਾ ਅਧਿਐਨ ਕੀਤਾ। ਫਿਰ ਅਰਥਸ਼ਾਸਤਰ ਦੇ ਵਿੱਚ ਇਸ ਡੈਫੀਨੇਸ਼ਨ ਦੇ ਮੁਤਾਬਕ ਅਸੀਂ ਜਿਹੜੀ ਹੈ ਜਿਹੜੇ ਕੋਜਿਸ ਨੇ ਜਿਹਦੇ ਨਾਲ ਧਨ ਜਿਹੜੀ ਹੈ ਧਨ ਦੇ ਵਿੱਚ ਵਾਧਾ ਹੁੰਦਾ ਹੈ ਉਹਨਾਂ ਦਾ ਅਸੀਂ ਅਧਿਐਨ ਕਰਦੇ ਹਾਂ। ਅਤੇ ਇਸ ਤੋਂ ਇਲਾਵਾ ਅਰਥਸ਼ਾਸਤਰ ਦੇ ਵਿੱਚ ਇਸ ਪਰਿਭਾਸ਼ਾ ਦੇ ਮੁਤਾਬਕ ਇੱਕ ਇਕਨੋਮਿਕ ਮੈਨ ਜਿਹੜਾ ਕਿ ਸਮਾਜ ਦੇ ਵਿੱਚ ਰਹਿੰਦਾ ਹੈ, ਆਰਥਿਕ ਕਿਰਿਆਵਾਂ ਕਰਦਾ ਹੈ, ਉਹਨਾਂ ਦਾ ਅਸੀਂ ਅਧਿਐਨ ਕਰਦੇ ਹਾਂ। ਲੇਕਿਨ ਕਿਉਂਕਿ ਇਸ ਪਰਿਭਾਸ਼ਾ ਦੇ ਵਿੱਚ ਬਹੁਤ ਸਾਰੀਆਂ ਲਿਮਿਟੇਸ਼ਨ ਸੀਗੀਆਂ, ਸੀਮਾਵਾਂ ਸੀਗੀਆਂ, ਕਿਉਂਕਿ ਇਹਦੇ ਵਿੱਚ ਸਿਰਫ ਇਕਨੋਮਿਕ ਮੈਨ ਨੂੰ ਅਧਿਐਨ ਕਰਦੇ ਹਾਂ,
ਅਸੀਂ ਸਿਰਫ ਧਨ ਦੇ ਨਾਲ ਸੰਬੰਧਿਤ ਕਿਰਿਆਵਾਂ ਦਾ ਅਧਿਐਨ ਕਰਦੇ ਹਾਂ ਅਤੇ ਇਸ ਦੇ ਵਿੱਚ ਜਿਹੜੀ ਕਲਿਆਣ ਸੰਬੰਧਿਤ ਕਿਰਿਆਵਾਂ ਨੇ ਉਹਨਾਂ ਦਾ ਅਧਿਐਨ ਨਹੀਂ ਕੀਤਾ ਜਾਂਦਾ। ਤਾਂ ਇਸ ਕਰਕੇ ਇਸ ਪਰਿਭਾਸ਼ਾ ਦੇ ਵਿੱਚ ਜਿਹੜੀ ਸਕੋਪ ਹੈ ਇਹਦਾ ਜਿਹੜਾ ਸਬਜੈਕਟ ਹੈ ਉਹ ਨੈਰੋ ਕਰਤਾ। ਫਿਰ ਐਡਮ ਸਮਿਥ ਤੋਂ ਬਾਅਦ ਪ੍ਰੋਫੈਸਰ ਐਲਫਰਡ ਮਾਰਸ਼ਲ ਉਹਨਾਂ ਨੇ ਪਰਿਭਾਸ਼ਾ ਦਿੱਤੀ ਅਰਥਸ਼ਾਸਤਰ ਦੀ। ਉਹਨਾਂ ਦੇ ਮੁਤਾਬਕ ਅਰਥਸ਼ਾਸਤਰ ਦੇ ਵਿੱਚ ਅਸੀਂ ਉਸ ਮਨੁੱਖ ਦੀ ਕਿਰਿਆਵਾਂ ਦਾ ਅਧਿਐਨ ਕਰਦੇ ਹਾਂ ਜਿਹੜਾ ਕਿ ਆਮ ਵਿਵਸਾਇਕ ਕਿਰਿਆਵਾਂ ਕਰਦਾ ਹੈ ਅਤੇ ਚਾਹੇ ਉਹ ਵਿਅਕਤੀਗਤ ਮਨੁੱਖ ਹੈ ਚਾਹੇ ਉਹ ਸਮਾਜਿਕ ਮਨੁੱਖ ਹੈ ਅਤੇ ਉਹ ਜਿਹੜੀਆਂ ਭੌਤਿਕ ਕਿਰਿਆਵਾਂ ਨੂੰ ਪ੍ਰਾਪਤ ਕਰਨ ਦੇ ਲਈ ਭੌਤਿਕ ਸਾਧਨਾਂ ਨੂੰ ਪ੍ਰਾਪਤ ਕਰਨ ਦੇ ਲਈ ਜਿਹਦੇ ਨਾਲ ਉਸਦੇ ਕਲਿਆਣ ਦੇ ਵਿੱਚ ਵਾਧਾ ਹੋਵੇ ਇਹਨਾਂ ਕਿਰਿਆਵਾਂ ਦਾ ਅਸੀਂ ਅਰਥਸ਼ਾਸਤਰ ਦੇ ਵਿੱਚ ਅਧਿਐਨ ਕਰਦੇ ਹਾਂ। ਤਾਂ ਇਸ ਪਰਿਭਾਸ਼ਾ ਦੇ ਵਿੱਚ ਮਾਰਸ਼ਲ ਨੇ ਮਨੁੱਖ ਨੂੰ ਮਹੱਤਤਾ ਦਿੱਤੀ ਨਾ ਕਿ ਇਕਨੋਮਿਕ ਮੈਨ ਨੂੰ। ਤਾਂ ਉਹਨਾਂ ਨੇ ਆਪਣੀ ਪਰਿਭਾਸ਼ਾ ਦੇ ਵਿੱਚ ਜਿਹੜਾ ਸੋਸ਼ਲ ਮੈਨ ਹੈ ਜਿਹੜਾ ਸਮਾਜ ਦੇ ਵਿੱਚ ਰਹਿੰਦਾ ਹੈ ਉਸਦਾ ਅਧਿਐਨ ਕੀਤਾ ਅਤੇ ਉਹ ਜਿਹੜਾ ਕਿ ਆਮ ਜਿਹੜੀ ਵਿਵਸਾਇਕ ਕਿਰਿਆਵਾਂ ਕਰਦਾ ਹੈ ਉਹਨਾਂ ਦਾ ਅਧਿਐਨ ਕਰਦਾ ਹੈ ਅਤੇ ਸਟੱਡੀ ਆਫ ਰੀਅਲ ਮੈਨ ਵਾਸਤਵਿਕ ਮਨੁੱਖ ਜਿਹੜੀ ਵਾਸਤਵਿਕ ਕਿਰਿਆਵਾਂ ਕਰਦਾ ਹੈ ਤਾਂ ਉਹ ਜਿਹੜਾ ਕਿ ਫਿਲੋਸਫਰ ਟਾਈਪ ਨਹੀਂ ਹੈਗਾ ਨੋਨ ਇਕਨੋਮਿਕ ਮੋਟਿਵਸ ਦੇ ਲਈ ਕੰਮ ਨਹੀਂ ਕਰਦਾ ਉਹਨਾਂ ਦਾ ਅਧਿਐਨ ਨਹੀਂ ਕੀਤਾ। ਫਿਰ ਇਸ ਪਰਿਭਾਸ਼ਾ ਦੇ ਵਿੱਚ ਜਿਹੜੀ ਭੌਤਿਕ ਵਸਤੂਆਂ ਨੇ ਜਿਸ ਦੇ ਨਾਲ ਮਨੁੱਖ ਦੇ ਕਲਿਆਣ ਵਿੱਚ ਵਾਧਾ ਹੁੰਦਾ ਹੈ ਉਸਦਾ ਅਸੀਂ ਅਧਿਐਨ ਕਰਦੇ ਹਾਂ ਅਤੇ ਉਹਨਾਂ ਭੌਤਿਕ ਵਸਤੂਆਂ ਜਿਹਦੇ ਨਾਲ ਮਨੁੱਖ ਦੇ ਕਲਿਆਣ ਦੇ ਵਿੱਚ ਵਾਧਾ ਹੋਵੇ ਉਹਨਾਂ ਦਾ ਅਸੀਂ ਅਧਿਐਨ ਕਰਦੇ ਹਾਂ ਅਤੇ ਇਸ ਪਰਿਭਾਸ਼ਾ ਦੇ ਵਿੱਚ ਅਰਥਸ਼ਾਸਤਰ ਨੂੰ ਵਿਗਿਆਨ ਅਤੇ ਕਲਾ ਦੋਨਾਂ ਨੂੰ ਅਸੀਂ ਸ਼ਾਮਿਲ ਕਰ ਲਿਆ ਅਤੇ ਇਹ ਪਰਿਭਾਸ਼ਾ ਜਿਹੜੀ ਹੈ ਕਲਾਸੀਫਿਕੇਟਰੀ ਹੈ ਵਰਗਾਤਮਕ ਹੈ ਇਹ ਅਰਥਸ਼ਾਸਤਰ ਨੂੰ ਇਕਨੋਮਿਕ ਅਤੇ ਨੋਨ ਇਕਨੋਮਿਕ ਐਕਟੀਵਿਟੀ ਦੇ ਵਿੱਚ ਬਣਦੀ ਹੈ ਮਟੀਰੀਅਲ ਅਤੇ ਨੋਨ ਮਟੀਰੀਅਲ ਦੇ ਵਿੱਚ ਬਣਦੀ ਹੈ ਵੈਲਫੇਅਰ ਅਤੇ ਨੋਨ ਵੈਲਫੇਅਰ ਦੇ ਵਿੱਚ ਬਣਦੀ ਹੈ ਅਤੇ ਵੈਲਫੇਅਰ ਨੂੰ ਜਾਂ ਕਲਿਆਣ ਨੂੰ ਮਾਪਣ ਦੀ ਜਿਹੜੀ ਇਕਾਈ ਹੈ ਦੈਟ ਇਜ਼ ਦਾ ਮਨੀ। ਤਾਂ ਇਸ ਤਰ੍ਹਾਂ ਇਹ ਪਰਿਭਾਸ਼ਾ ਜਿਹੜੀ ਹੈ ਮਾਰਸ਼ਲ ਨੇ ਦਿੱਤੀ ਇਹ ਪਰਿਭਾਸ਼ਾ ਐਡਮ ਸਮਿਥ ਦੀ ਪਰਿਭਾਸ਼ਾ ਦੇ ਨਾਲੋਂ ਜ਼ਿਆਦਾ ਵਧੀਆ। ਲੇਕਿਨ ਇਸ ਪਰਿਭਾਸ਼ਾ ਦੇ ਵਿੱਚ ਵੀ ਕਿਉਂਕਿ ਬਹੁਤ ਸਾਰੀਆਂ ਕਮੀਆਂ ਸੀਗੀਆਂ ਸਿਰਫ ਓਰਡਨਰੀ ਬਿਜ਼ਨਸ ਆਫ ਲਾਈਫ ਦੇ ਵਿੱਚ ਅਧਿਐਨ ਦੀ ਕਿਰਿਆਵਾਂ ਦਾ ਅਸੀਂ ਅਧਿਐਨ ਕਰਦੇ ਹਾਂ ਇਸਦਾ ਜਿਹੜਾ ਹੈ ਵੈਲਫੇਅਰ ਦੇ ਨਾਲ ਰਿਲੇਟਿਡ ਜਿਹੜਾ ਕੰਸੈਪਟ ਹੈ ਬੜਾ ਅਨਸਰਟਨ ਹੈ। ਇਹ ਪਰਿਭਾਸ਼ਾ ਦੇ ਵਿੱਚ ਅਸੀਂ ਕਲਾਸੀਫਿਕੇਸ਼ਨ ਕਰਦੇ ਹਾਂ ਇਕਨੋਮਿਕ ਐਂਡ ਨੋਨ ਇਕਨੋਮਿਕ ਵੈਲਫੇਅਰ ਐਂਡ ਨੋਨ ਵੈਲਫੇਅਰ ਲੇਕਿਨ ਇਸ ਦੇ ਵਿੱਚ ਅਸੀਂ ਵਿਸ਼ਲੇਸ਼ਣਾਤਮਕ ਨਹੀਂ ਕਰਦੇ ਵਿਸ਼ਲੇਸ਼ਣਾ ਜਿਹੜਾ ਅਨੈਲਿਸਿਸ ਨਹੀਂ ਕਰਦੇ ਕਿ ਅਰਥਸ਼ਾਸਤਰ ਦੇ ਵਿੱਚ ਜਿਹੜੀ ਪ੍ਰੋਬਲਮਸ ਨੇ ਆਰਥਿਕ ਸਮੱਸਿਆਵਾਂ ਕਿਉਂ ਪੈਦਾ ਹੁੰਦੀਆਂ ਨੇ ਤਾਂ ਜਿਸ ਦੇ ਕਾਰਨ ਰੋਬਿਨਸ ਲਾਰਡ ਰੋਬਿਨਸ ਨੇ ਇੱਕ ਪਰਿਭਾਸ਼ਾ ਦਿੱਤੀ ਜਿਹਨੂੰ ਅਸੀਂ ਸਕੇਸਟੀ ਡੈਫੀਨੇਸ਼ਨ ਕਹਿ ਦਿੰਦੇ ਹਾਂ ਦੁਰਲੱਭਤਾ ਦੀ ਪਰਿਭਾਸ਼ਾ ਜਿਹੜੀ ਹੈ ਕਹਿ ਦਿੰਦੇ ਹਾਂ ਜਿਨ੍ਹਾਂ ਦਾ ਸਮਰਥਨ ਬਹੁਤ ਸਾਰੇ ਇਕੋਨੋਮਿਸਟ ਸਿਟੋਵਸਕੀ ਸਟੋਨੀਅਰ ਐਂਡ ਹੇਗ ਜੇ ਹਾਰਵੇ ਇਹਨਾਂ ਇਕੋਨੋਮਿਸਟ ਨੇ ਇਸ ਪਰਿਭਾਸ਼ਾ ਦਾ ਸਮਰਥਨ ਕੀਤਾ। ਤਾਂ ਇਸ ਪਰਿਭਾਸ਼ਾ ਦੇ ਮੁਤਾਬਕ ਅਰਥਸ਼ਾਸਤਰ ਇੱਕ ਉਹ ਵਿਗਿਆਨ ਹੈ ਜਿਸ ਦੇ ਵਿੱਚ ਅਸੀਂ ਉਸ ਮਨੁੱਖ ਦੇ ਵਿਵਹਾਰ ਦਾ ਅਧਿਐਨ ਕਰਦੇ ਹਾਂ ਜਿਸ ਦਾ ਸੰਬੰਧ ਜਿਹੜਾ ਹੈ ਦੁਰਲਭ ਸਾਧਨਾਂ ਦੇ ਨਾਲ ਅਤੇ ਅਨਲਿਮਿਟਿਡ ਵਾਂਟਸ ਦੇ ਨਾਲ ਹੁੰਦਾ ਹੈ
ਅਤੇ ਜਿਹੜੇ ਦੁਰਲਭ ਸਾਧਨ ਨੇ ਉਹਨਾਂ ਦੇ ਵਿਕਲਪਿਕ ਪ੍ਰਯੋਗ ਹੁੰਦੇ ਆ। ਜੇ ਇਸ ਪਰਿਭਾਸ਼ਾ ਦੀ ਅਸੀਂ ਵਿਸ਼ੇਸ਼ਤਾਵਾਂ ਕਰੀਏ ਤਾਂ ਵਿਸ਼ੇਸ਼ਤਾਵਾਂ ਦੇ ਵਿੱਚ ਇਹ ਹੈ ਕਿ ਜਿਹੜੀਆਂ ਸਾਡੀਆਂ ਜ਼ਰੂਰਤਾਂ ਨੇ, ਵਾਂਟਸ ਨੇ, ਜਿਹੜੇ ਐਂਡਸ ਨੇ, ਇਹ ਅਨਲਿਮਿਟਿਡ ਨੇ। ਇੱਕ ਜ਼ਰੂਰਤ ਸਾਡੀ ਜਿਹੜੀ ਪੂਰੀ ਹੁੰਦੀ ਹੈ ਤਾਂ ਦੂਜੀ ਜ਼ਰੂਰਤ ਜਿਹੜੀ ਹੈ ਉਹ ਅਰਾਈਜ਼ ਹੋ ਜਾਂਦੀ ਹੈ, ਖੜੀ ਹੋ ਜਾਂਦੀ ਹੈ, ਦੂਜੀ ਜ਼ਰੂਰਤ ਜਿਹੜੀ ਹੈ ਜਨਮ ਲੈ ਲੈਂਦੀ ਹੈ। ਤਾਂ ਇਹ ਜਿਹੜੀ ਜ਼ਰੂਰਤ ਹੈ, ਜਿਹੜੀ ਸਾਡੀ ਐਂਡ ਹੈ, ਜਿਹੜਾ ਸਾਡਾ ਪ੍ਰਯੋਗ ਹੈ, ਇਹ ਸਮੇਂ ਦੇ ਅਨੁਸਾਰ, ਵਿਅਕਤੀ ਦੇ ਅਨੁਸਾਰ ਇਹ ਕੀ ਹੈ, ਚੇਂਜ ਹੁੰਦੀ ਜਾਂਦੀ ਹੈ। ਜਿਹੜੀਆਂ ਵਾਂਟਸ ਨੇ ਚੇਂਜ ਹੋ ਜਾਂਦੀਆਂ ਨੇ ਅਤੇ ਲਗਾਤਾਰ ਇਹਨਾਂ ਵਾਂਟਸ ਦੇ ਵਿੱਚ ਚੇਂਜਸ ਹੁੰਦੀ ਹੈ ਸਮੇਂ ਦੇ ਮੁਤਾਬਕ, ਮਨੁੱਖ ਦੇ ਮੁਤਾਬਕ ਅਤੇ ਜ਼ਰੂਰਤ ਦੇ ਮੁਤਾਬਕ। ਫਿਰ ਇਹਨਾਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਜਿਹੜੇ ਸਾਧਨ ਨੇ ਉਹ ਕੀ ਹੈ, ਦੁਰਲਭ ਪਾਏ ਜਾਂਦੇ ਆ, ਕਾ ਘੱਟ ਪਾਏ ਜਾਂਦੇ ਆ। ਚਾਹੇ ਅਸੀਂ ਪੈਸੇ ਦੀ ਗੱਲ ਕਰੀਏ, ਚਾਹੇ ਅਸੀਂ ਕੱਚੇ ਮਾਲ ਦੀ ਗੱਲ ਕਰ ਲਈਏ, ਚਾਹੇ ਅਸੀਂ ਕੁਦਰਤੀ ਸਾਧਨ ਦੀ ਗੱਲ ਕਰ ਲਈਏ, ਚਾਹੇ ਅਸੀਂ ਕਿਸੇ ਵੀ ਰਿਸੋਰਸਿਸ ਦੀ ਗੱਲ ਕਰ ਲਈਏ, ਚਾਹੇ ਅਸੀਂ ਇੰਡੀਵਿਜੁਅਲ ਪੁਆਇੰਟ ਆਫ ਵਿਊ ਨਾਲ ਗੱਲ ਕਰ ਲਈਏ, ਚਾਹੇ ਅਸੀਂ ਸਮੂਹਿਕ ਤੌਰ 'ਤੇ ਗੱਲ ਕਰ ਲਈਏ, ਅਰਥ ਵਿਵਸਥਾ ਦੇ ਪੁਆਇੰਟ ਆਫ ਵਿਊ ਨਾਲ ਗੱਲ ਕਰ ਲਈਏ। ਇੱਕ ਅਰਥ ਵਿਵਸਥਾ ਚਾਹੇ ਜਿੰਨੀ ਮਰਜ਼ੀ ਗਰੀਬ ਹੋਵੇ ਅਤੇ ਜਿੰਨੀ ਮਰਜ਼ੀ ਅਮੀਰ ਹੋਵੇ, ਉਹਨਾਂ ਦੀਆਂ ਜਿੰਨੀਆਂ ਵੀ ਜ਼ਰੂਰਤਾਂ ਨੇ ਉਹਨਾਂ ਜ਼ਰੂਰਤਾਂ ਦੇ ਮੁਤਾਬਕ ਉਹਨਾਂ ਅਰਥ ਵਿਵਸਥਾਵਾਂ ਦੇ ਵਿੱਚ ਜਿਹੜੇ ਸਾਧਨ ਨੇ ਉਹ ਘੱਟ ਪਾਏ ਜਾਂਦੇ ਆ। ਤਾਂ ਉਹਨਾਂ ਘੱਟ ਸਾਧਨਾਂ ਦੇ ਨਾਲ ਇਹ ਸਾਰੀਆਂ ਜ਼ਰੂਰਤਾਂ ਜਿਹੜੀਆਂ ਨੇ ਪੂਰੀਆਂ ਨਹੀਂ ਹੋ ਸਕਦੀਆਂ। ਤਾਂ ਇਹਨਾਂ ਜਿਹੜੇ ਮੀਨਸ ਨੇ, ਜਿਹੜੇ ਸਾਧਨ ਨੇ, ਉਹਨਾਂ ਦੇ ਇੱਕ ਤੋਂ ਜ਼ਿਆਦਾ ਪ੍ਰਯੋਗ ਹੁੰਦੇ ਆ, ਜਿਹਦੇ ਨਾਲ ਜਿਹੜੀ ਕਈ ਸਮੱਸਿਆਵਾਂ ਪੈਦਾ ਹੁੰਦੀਆਂ, ਚੁਣਾਵ ਦੀ ਸਮੱਸਿਆ ਪੈਦਾ ਹੁੰਦੀ ਹੈ ਕਿ ਕਿਸ ਸਾਧਨ ਦੇ ਨਾਲ ਕਿਹੜੀ ਜ਼ਰੂਰਤ ਪੂਰੀ ਕਰੀਏ ਅਤੇ ਪਹਿਲਾਂ ਕਿਹੜੀ ਜ਼ਰੂਰਤ ਪੂਰੀ ਕਰੀਏ, ਬਾਅਦ 'ਚ ਕਿਹੜੀ ਜ਼ਰੂਰਤ ਪੂਰੀ ਕਰੀਏ। ਅਤੇ ਜਿਹੜੀ ਵਾਂਟਸ ਨੇ, ਜਿਹੜੀ ਜ਼ਰੂਰਤਾਂ ਨੇ, ਉਹਨਾਂ ਦੀ ਜਿਹੜੀ ਅਰਜੈਂਸੀ ਹੈ, ਜਿਹੜੀ ਤੀਵਰਤਾ ਹੈ, ਜਿਹੜੀ ਲੋੜ ਹੈ, ਉਹਨਾਂ ਵਿੱਚ ਵੱਖਰਾਪਣ ਪਾਇਆ ਜਾਂਦਾ। ਕਿਸੇ ਸਮੇਂ 'ਤੇ ਕਿਸੇ ਚੀਜ਼ ਦੀ ਜ਼ਰੂਰਤ ਜ਼ਿਆਦਾ ਹੁੰਦੀ ਹੈ ਅਤੇ ਦੂਸਰੇ ਜ਼ਰੂਰਤ ਦੀ ਜਿਹੜੀ ਤੀਵਰਤਾ ਹੈ ਇੰਨੀ ਜ਼ਿਆਦਾ ਨਹੀਂ ਹੁੰਦੀ। ਤਾਂ ਇਹ ਜਿਹੜੀ ਤੀਵਰਤਾ ਹੈ, ਜਿਹੜੀ ਪ੍ਰਾਇਰਟੀ ਹੈ, ਜਿਹੜੀ ਅਰਜੈਂਸੀ ਹੈ, ਇਹ ਸਮੇਂ ਸਮੇਂ ਸਿਰ ਜਿਹੜੀ ਹੈ ਚੇਂਜ ਹੋ ਜਾਂਦੀ ਹੈ, ਕਿਉਂਕਿ ਸਾਧਨਾਂ ਦੇ ਵਿਕਲਪਿਕ ਪ੍ਰਯੋਗ ਨੇ ਅਤੇ ਵਾਂਟਸ ਦੀ ਜਿਹੜੀ ਅਰਜੈਂਸੀ ਹੈ ਉਹ ਡਿਫਰ ਕਰਦੀ ਹੈ। ਇਸ ਕਰਕੇ ਕਈ ਤਰ੍ਹਾਂ ਦੀ ਜਿਹੜੀ ਸਮੱਸਿਆਵਾਂ ਜਿਹੜੀਆਂ ਪੈਦਾ ਹੁੰਦੀਆਂ ਨੇ, ਤਾਂ ਇਹਨਾਂ ਸਮੱਸਿਆਵਾਂ ਦੇ ਵਿੱਚ ਕੀ ਹੈ ਕਿ ਕੀ ਪੈਦਾ ਕਰਨਾ ਹੈ, ਕਿਵੇਂ ਪੈਦਾ ਕਰਨਾ ਹੈ, ਕਿਹਨਾਂ ਲਈ ਪੈਦਾ ਕਰਨਾ ਹੈ। ਤਾਂ ਇਹ ਸਮੱਸਿਆਵਾਂ ਜਿਹੜੀਆਂ ਨੇ ਦੁਰਲਭ ਸਾਧਨਾਂ ਦੇ ਕਾਰਨ ਅਤੇ ਜ਼ਰੂਰਤਾਂ ਸਾਡੀਆਂ ਅਨਲਿਮਿਟਿਡ ਹੋਣ ਦੇ ਕਾਰਨ ਇਹ ਪੂਰੀਆਂ ਹੁੰਦੀਆਂ ਨੇ, ਮਤਲਬ ਅਰਾਈਜ਼ ਹੁੰਦੀਆਂ ਨੇ, ਪੈਦਾ ਹੁੰਦੀਆਂ ਨੇ। ਤਾਂ ਲੋਰਡ ਰੋਬਿਨਸ ਦੇ ਮੁਤਾਬਕ ਤਾਂ ਜਦੋਂ ਅਸੀਂ ਇੱਕ ਜ਼ਰੂਰਤ ਨੂੰ ਪੂਰਾ ਕਰਦੇ ਹਾਂ ਤਾਂ ਦੂਸਰੀ ਜ਼ਰੂਰਤ ਸਾਨੂੰ ਛੱਡਣੀ ਪੈਂਦੀ ਹੈ, ਜਿਸ ਨੂੰ ਉਹ ਕਹਿ ਜਾਂਦੇ ਨੇ ਅਪੋਰਚੁਨਿਟੀ ਕੋਸਟ, ਜਾਂ ਜਿਹਨੂੰ ਉਹ ਅਵਸਰ ਲਾਗਤ ਜਿਹੜੀ ਹੈ ਉਹ ਕਹਿ ਦਿੰਦਾ ਹੈ। ਤਾਂ ਇਸ ਤਰ੍ਹਾਂ ਰੋਬਿਨਸ ਨੇ ਆਪਣੀ ਪਰਿਭਾਸ਼ਾ ਦੇ ਵਿੱਚ ਅਰਥਸ਼ਾਸਤਰ ਨੂੰ ਇੱਕ ਧਨਾਤਮਕ ਵਿਗਿਆਨ, ਪੋਜੀਟਿਵ ਸਾਇੰਸ ਜਿਹੜਾ ਬਣਾਤਾ ਅਤੇ ਸਕੋਪ ਵੀ ਇਹਦਾ ਜਿਹੜਾ ਹੈ ਵੱਡਾ ਕਰਤਾ, ਅਤੇ ਜਿਹੜੀ ਪਰਿਭਾਸ਼ਾ ਹੈ ਇਸਨੂੰ ਵੀ ਵਿਸ਼ਲੇਸ਼ਣਾਤਮਕ ਬਣਾਤਾ। ਅਤੇ ਇਹ ਪਰਿਭਾਸ਼ਾ ਜਿਹੜੀ ਹੈ ਯੂਨੀਵਰਸਲ ਹੈ, ਸਰਵ ਵਿਆਪਕ ਹੈ, ਇਹ ਜ਼ਿਆਦਾ ਲੋਜੀਕਲ ਹੈ, ਜਿਹੜੀ ਕਿ ਆਰਥਿਕ ਸਮੱਸਿਆਵਾਂ ਦਾ ਕਾਨੂੰਨੀ ਢੰਗ ਦੇ ਨਾਲ
ਮਤਲਬ ਕਿ ਰੀਜ਼ਨਿੰਗ ਦੇ ਨਾਲ ਐਕਸਪਲੇਨ ਕਰਨੀ। ਤਾਂ ਇਹ ਸੀਗਾ ਕਨਸੈਪਟ ਆਫ ਸਕੈਰਸਿਟੀ। ਹੁਣ ਹੈ ਜਿਹੜੀ ਪ੍ਰੋਡਕਸ਼ਨ, ਉਤਪਾਦਨ ਦਾ ਕੀ ਮਤਲਬ ਹੁੰਦਾ ਹੈ? ਉਤਪਾਦਨ ਦਾ ਮਤਲਬ ਹੁੰਦਾ ਹੈ ਕਿ ਜਦੋਂ ਅਸੀਂ ਇਨਪੁੱਟ ਨੂੰ, ਆਦਾਨ ਨੂੰ ਅਸੀਂ ਆਊਟਪੁੱਟ ਦੇ ਵਿੱਚ, ਉਤਪਾਦਨ ਦੇ ਵਿੱਚ ਟਰਾਂਸਫਾਰਮ ਕਰਨ ਦੀ ਜਿਹੜੀ ਪ੍ਰੋਸੈਸ ਹੈ, ਜਦੋਂ ਅਸੀਂ ਇਨਪੁੱਟ ਨੂੰ ਆਊਟਪੁੱਟ ਦੇ ਵਿੱਚ ਚੇਂਜ ਕਰ ਦਿੰਦੇ ਹਾਂ, ਟਰਾਂਸਫਾਰਮ ਕਰ ਦਿੰਦੇ ਹਾਂ, ਤਾਂ ਉਸਨੂੰ ਅਸੀਂ ਕੀ ਕਹਿੰਦੇ ਹਾਂ? ਪ੍ਰੋਡਕਸ਼ਨ ਕਹਿ ਦਿੰਦੇ ਹਾਂ। ਤਾਂ ਪ੍ਰੋਡਕਸ਼ਨ ਇਜ ਨਥਿੰਗ ਬਟ ਦਾ ਕ੍ਰੀਏਸ਼ਨ ਆਫ ਯੂਟਿਲਿਟੀ। ਤੁਸ਼ਟੀਕੁਣ ਨੂੰ ਪੈਦਾ ਕਰਨ ਦੀ ਜਿਹੜੀ ਨੂੰ ਅਸੀਂ ਕੀ ਕਹਿ ਦਿੰਦੇ ਹਾਂ? ਪ੍ਰੋਡਕਸ਼ਨ ਕਹਿ ਦਿੰਦੇ ਹਾਂ। ਇਸ ਨਾਲ ਯੂਟਿਲਿਟੀ ਜਿਹੜੀ ਹੈ ਉਸਦੇ ਵਿੱਚ ਕੀ ਹੁੰਦੀ ਹੈ? ਵਾਧਾ ਹੁੰਦੀ ਹੈ। ਜਿਸ ਅਸੀਂ ਖੇਤਾਂ ਦੇ ਵਿੱਚ ਖਾਦ ਪਾਉਂਦੇ ਹਾਂ, ਬੀਜ ਪਾਉਂਦੇ ਹਾਂ, ਪਾਣੀ ਦਿੰਦੇ ਹਾਂ, ਕੀਟਨਾਸ਼ਕ ਦਵਾਈਆਂ ਦਾ ਪ੍ਰਯੋਗ ਕਰਦੇ ਹਾਂ, ਅਤੇ ਇਹਨਾਂ ਸਾਰੀਆਂ ਇਨਪੁੱਟਸ ਦੇ ਨਾਲ ਅਸੀਂ ਆਊਟਪੁੱਟ ਕਰਦੇ ਹਾਂ ਕਣਕ, ਚਾਵਲ ਜਾਂ ਫਰੂਟਸ, ਵੈਜੀਟੇਬਲਸ, ਤਰ੍ਹਾਂ ਤਰ੍ਹਾਂ ਦੀਆਂ ਵਸਤੂਆਂ ਜਿਹੜੀਆਂ ਅਸੀਂ ਪੈਦਾ ਕਰਦੇ ਹਾਂ। ਤਾਂ ਇਨਪੁੱਟ ਨੂੰ, ਇਹ ਖਾਦ, ਬੀਜ, ਪਾਣੀ, ਇਹਨਾਂ ਸਾਰੀਆਂ ਇਨਪੁੱਟਸ ਨੂੰ ਯੂਜ ਕਰਕੇ ਜਿਹੜੀ ਅਸੀਂ ਆਊਟਪੁੱਟ ਨੂੰ ਟਰਾਂਸਫਾਰਮ ਕਰਦੇ, ਇਨਪੁੱਟ ਨੂੰ ਆਊਟਪੁੱਟ ਦੇ ਵਿੱਚ ਟਰਾਂਸਫਾਰਮ ਕਰਦੇ ਹਾਂ, ਜਿਸ ਦੇ ਨਾਲ ਤੁਸ਼ਟੀਕੁਣ ਦੇ ਵਿੱਚ ਵਾਧਾ ਹੁੰਦਾ, ਯੂਟਿਲਿਟੀ ਦੇ ਵਿੱਚ ਵਾਧਾ ਹੁੰਦਾ, ਸਾਡੇ ਪ੍ਰਯੋਗ ਦੇ ਵਿੱਚ ਵਾਧਾ ਹੁੰਦਾ, ਸਾਡੀ ਇਨਕਮ ਦੇ ਵਿੱਚ ਵਾਧਾ ਹੁੰਦਾ, ਉਹਦੀ ਵੈਲਿਊ ਦੇ ਵਿੱਚ ਵਾਧਾ ਹੁੰਦਾ, ਤਾਂ ਇਸਨੂੰ ਅਸੀਂ ਕੀ ਕਹਿ ਦਿੰਦੇ ਹਾਂ? ਪ੍ਰੋਡਕਸ਼ਨ ਕਹਿ ਦਿੰਦੇ। ਤਾਂ ਨੈਕਸਟ ਜਿਹੜੀ ਇਸ਼ੂ ਹੈ, ਦੈਟ ਇਜ਼ ਦਾ ਸੈਂਟਰਲ ਪ੍ਰੋਬਲਮਸ ਆਫ ਐਨ ਇਕੋਨਮੀ, ਕਿ ਇੱਕ ਦੇਸ਼ ਦੀਆਂ ਜਿਹੜੀਆਂ ਕੇਂਦਰੀ ਸਮੱਸਿਆਵਾਂ ਕਿਹੜੀਆਂ ਹੁੰਦੀਆਂ? ਤਾਂ ਕੇਂਦਰੀ ਸਮੱਸਿਆਵਾਂ ਦੇ ਵਿੱਚ ਅਸੀਂ ਡਿਸਕਸ ਕਰਦੇ ਹਾਂ ਕਿ ਕੀ ਪੈਦਾ ਕਰਨਾ, ਕਿਹਨਾਂ ਲਈ ਪੈਦਾ ਕਰਨਾ, ਅਤੇ ਕੌਣ ਪੈਦਾ ਕਰੇਗਾ, ਅਤੇ ਇਸ ਜਿਹੜੀ ਪੈਦਾਵਾਰ ਹੈ ਇਸਨੂੰ ਕਿਸ ਦੇ ਵਿੱਚ ਅਸੀਂ ਵੰਡਣਾ ਹੈ। ਤਾਂ ਇਹਨਾਂ ਚੀਜ਼ਾਂ ਨੂੰ ਅਸੀਂ ਸੈਂਟਰਲ ਪ੍ਰੋਬਲਮ ਦੇ ਵਿੱਚ, ਕਿਸੇ ਵੀ ਇਕੋਨਮੀ ਦੀ ਸੈਂਟਰਲ ਪ੍ਰੋਬਲਮ ਦੇ ਵਿੱਚ ਅਸੀਂ ਕੀ ਕਰਦੇ ਹਾਂ? ਡਿਸਕਸ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਕੀ ਹੁੰਦਾ ਹੈ ਕਿ ਵਟ ਟੂ ਪ੍ਰੋਡਿਊਸ, ਕਿ ਕੀ ਪੈਦਾ ਕਰਨਾ ਹੈ। ਕੀ ਪੈਦਾ ਕਰਨਾ ਮਤਲਬ ਹੁੰਦਾ ਕਿ ਅਸੀਂ, ਕਿਉਂਕਿ ਸਾਡੇ ਕੋਲ ਸਾਧਨ ਘੱਟ ਨੇ ਅਰਥਵਿਵਸਥਾ ਦੇ ਵਿੱਚ, ਅਤੇ ਇਹਨਾਂ ਸਾਧਨਾਂ ਦੇ ਵਿਕਲਪਿਕ ਪ੍ਰਯੋਗ ਨੇ, ਅਤੇ ਸਾਡੇ ਜਿਹੜੀਆਂ ਜ਼ਰੂਰਤਾਂ ਨੇ ਸਾਡੀਆਂ ਬਹੁਤ ਜ਼ਿਆਦਾ ਨੇ, ਵਾਂਟਸ ਜਿਹੜੀਆਂ ਨੇ ਸਾਡੀਆਂ ਅਨਲਿਮਿਟਿਡ ਨੇ। ਤਾਂ ਸਾਰੇ ਇਹਨਾਂ ਦੁਰਲਭ ਸਾਧਨਾਂ ਦੇ ਨਾਲ ਸਾਰੀ ਵਸਤੂਆਂ ਦੀ ਪੈਦਾਵਾਰ ਨਹੀਂ ਕੀਤੀ ਜਾ ਸਕਦੀ, ਸਾਰੀ ਸਮੱਸਿਆਵਾਂ ਦਾ ਹੱਲ ਨਹੀਂ ਲੱਭਿਆ ਜਾ ਸਕਦਾ। ਇਸ ਕਰਕੇ ਸਭ ਤੋਂ ਬੜੀ ਸਮੱਸਿਆ ਇਹ ਹੈ ਕਿ ਵਟ ਟੂ ਪ੍ਰੋਡਿਊਸ, ਕਿ ਕਿਸ ਚੀਜ਼ ਦੀ ਪੈਦਾਵਾਰ ਕਰਨੀ ਹੈ। ਤਾਂ ਪੈਦਾਵਾਰ ਅਸੀਂ ਉਸ ਵਸਤੂ ਦੀ ਕਰਾਂਗੇ ਜਿਸ ਦੀ ਸਾਨੂੰ ਤੀਬਰਤਾ ਜ਼ਿਆਦਾ ਹੈ, ਜਿਸ ਦੀ ਪ੍ਰਾਇਰਟੀ ਜ਼ਿਆਦਾ ਹੈ, ਜਿਸ ਦੀ ਜ਼ਰੂਰਤ ਸਾਨੂੰ ਪਹਿਲਾਂ ਜ਼ਿਆਦਾ ਹੈ। ਇਹਨਾਂ ਦੁਰਲਭ ਸਾਧਨਾਂ ਦੇ ਨਾਲ ਜਿਹਨਾਂ ਵਸਤੂਆਂ ਦੀ ਲੋੜ ਸਾਨੂੰ ਸਭ ਤੋਂ ਜ਼ਿਆਦਾ ਹੈ, ਜਿਹਨਾਂ ਸਮੱਸਿਆਵਾਂ ਦਾ ਹੱਲ ਪਹਿਲਾਂ ਸੋਲਵ ਕਰਨਾ ਹੈ, ਜਿਸ ਤਰ੍ਹਾਂ ਅਨਇੰਪਲੋਇਮੈਂਟ ਪ੍ਰੋਬਲਮ ਸੋਲਵ ਕਰਨੀ ਹੈ, ਜਾਂ ਇਨਫਲੇਸ਼ਨ ਨੂੰ ਕੰਟਰੋਲ ਕਰਨਾ, ਵੱਧ ਰਹੀ ਕੀਮਤਾਂ ਨੂੰ ਕੰਟਰੋਲ ਕਰਨਾ ਹੈ, ਜਾਂ ਅਸੀਂ ਆਰਥਿਕ ਵਿਕਾਸ ਕਰਨਾ ਹੈ, ਜਾਂ ਅਸੀਂ ਗਰੀਬੀ ਨੂੰ ਦੂਰ ਕਰਨਾ ਹੈ, ਜਾਂ ਅਸੀਂ ਆਰਥਿਕ ਅਸਮਾਨਤਾ ਨੂੰ ਦੂਰ ਕਰਨਾ ਹੈ, ਜਾਂ ਅਸੀਂ ਇਨਫਰਾਸਟ੍ਰਕਚਰ ਫੈਸਿਲਿਟੀ ਦੀ ਡਿਵੈਲਪਮੈਂਟ ਕਰ ਰਹੇ ਹਾਂ। ਤਾਂ ਸਮੇਂ ਸਮੇਂ ਸਿਰ ਹਰੇਕ ਜਿਹੜੀ ਜ਼ਰੂਰਤ ਹੈ ਉਸਦੀ ਜਿਹੜੀ ਤੀਬਰਤਾ ਹੈ, ਪ੍ਰਾਇਰਟੀ ਹੈ, ਉਹ ਅਲੱਗ ਅਲੱਗ ਹੁੰਦੀ ਹੈ। ਤਾਂ ਇਹਨਾਂ ਦੁਰਲਭ ਸਾਧਨਾਂ ਦੇ ਨਾਲ ਸਾਰੀ ਸਮੱਸਿਆਵਾਂ ਅਸੀਂ ਸੋਲਵ ਨਹੀਂ ਕਰ ਸਕਦੇ। ਇਸ ਕਰਕੇ
ਵਟ ਟੂ ਪ੍ਰੋਡਿਊਸ, ਕਿਸ ਚੀਜ਼ ਦੀ ਪੈਦਾਵਾਰ ਕਰਨੀ ਹੈ ਇਹਨਾਂ ਦੋਨਾਂ ਸਾਲਾਂ ਦੇ ਨਾਲ, ਇਹ ਇੱਕ ਕੇਂਦਰੀ ਸਮੱਸਿਆ ਹੈ। ਫਿਰ ਵਟ ਟੂ ਪ੍ਰੋਡਿਊਸ ਤੋਂ ਬਾਅਦ ਹਾਊ ਟੂ ਪ੍ਰੋਡਿਊਸ, ਹਾਊ ਟੂ ਪ੍ਰੋਡਿਊਸ ਦਾ ਮਤਲਬ ਹੁੰਦਾ ਹੈ ਕਿ ਕਈ ਤਰ੍ਹਾਂ ਦੀਆਂ ਤਕਨੀਕ ਦੇ ਨਾਲ ਅਸੀਂ ਪੈਦਾਵਾਰ ਕਰ ਸਕਦੇ ਹਾਂ। ਜਿਸ ਤਰ੍ਹਾਂ ਕਿ ਵਿਕਸਿਤ ਦੇਸ਼ਾਂ ਦੇ ਵਿੱਚ ਪੂੰਜੀ ਜ਼ਿਆਦਾ ਹੁੰਦੀ ਹੈ ਅਤੇ ਮਜ਼ਦੂਰਾਂ ਦੀ ਸੰਖਿਆ ਜਿਹੜੀ ਹੈ ਘੱਟ ਪਾਈ ਜਾਂਦੀ ਹੈ, ਅਤੇ ਜਿਹੜੇ ਅਲਵਿਕਸਿਤ ਦੇਸ਼ ਨੇ ਇਹਨਾਂ ਦੇਸ਼ਾਂ ਦੇ ਵਿਚਕਾਰ ਪੂੰਜੀ ਘੱਟ ਪਾਈ ਜਾਂਦੀ ਹੈ ਅਤੇ ਮਜ਼ਦੂਰਾਂ ਦੀ ਸੰਖਿਆ ਜਿਹੜੀ ਹੈ, ਪਾਪੂਲੇਸ਼ਨ ਜਿਹੜੀ ਹੈ ਇਹਨਾਂ ਦੇਸ਼ਾਂ ਦੇ ਵਿੱਚ ਕੀ ਹੁੰਦੀ ਹੈ, ਜ਼ਿਆਦਾ ਹੁੰਦੀ। ਤਾਂ ਇਸ ਲਈ ਅਲਵਿਕਸਿਤ ਦੇਸ਼ਾਂ ਦੇ ਵਿੱਚ ਕਿਉਂਕਿ ਪੂੰਜੀ ਘੱਟ ਅਤੇ ਮਜ਼ਦੂਰ ਜ਼ਿਆਦਾ ਪਾਏ ਜਾਂਦੇ ਨੇ, ਇਸ ਕਰਕੇ ਇਹਨਾਂ ਦੇਸ਼ਾਂ ਦੇ ਵਿੱਚ ਇਹੋ ਜਿਹੀ ਟੈਕਨੋਲੋਜੀ ਦੀ ਵਰਤੋਂ ਕੀਤੀ ਜਾਂਦੀ ਹੈ ਜਿਸ ਦੇ ਨਾਲ ਮਜ਼ਦੂਰਾਂ ਦੀ ਵਰਤੋਂ ਜ਼ਿਆਦਾ ਹੋਵੇ, ਪੂੰਜੀ ਦੀ ਵਰਤੋਂ ਘੱਟ ਹੋਵੇ। ਇਸ ਨੂੰ ਅਸੀਂ ਕਹਿੰਦੇ ਹਾਂ ਲੇਬਰ ਇੰਟੈਂਸਿਵ ਟੈਕਨੋਲੋਜੀ, ਕਿਉਂਕਿ ਇਹਨਾਂ ਦੇਸ਼ਾਂ ਦੇ ਵਿੱਚ ਮਜ਼ਦੂਰ ਜ਼ਿਆਦਾ ਹੋਣ ਦੇ ਕਾਰਨ ਮਜ਼ਦੂਰ ਸਸਤੇ, ਮਜ਼ਦੂਰਾਂ ਦੀ ਜਿਹੜੀ ਕੀਮਤ ਹੈ ਵੇਜਿਸ ਨੇ ਉਹ ਘੱਟ ਹੋ ਜਾਂਦੀ ਹੈ, ਕੋਸਟ ਆਫ ਪ੍ਰੋਡਕਸ਼ਨ ਜਿਹੜੀ ਹੈ ਲੇਬਰ ਇੰਟੈਂਸਿਵ ਟੈਕਨੋਲੋਜੀ ਮਤਲਬ ਮਜ਼ਦੂਰ ਸੰਘਣੀ ਟੈਕਨੋਲੋਜੀ ਦਾ ਯੂਜ ਕਰਕੇ ਪ੍ਰੋਡਕਸ਼ਨ ਜਿਹੜੀ ਹੈ ਉਹਦੀ ਕੋਸਟ ਘੱਟ ਹੋਏਗੀ। ਅਤੇ ਡਿਵੈਲਪ ਕੰਟਰੀ ਦੇ ਵਿੱਚ ਕਿਉਂਕਿ ਕੈਪੀਟਲ ਜ਼ਿਆਦਾ ਪਾਈ ਜਾਂਦੀ ਹੈ, ਪੂੰਜੀ ਜ਼ਿਆਦਾ ਪਾਈ ਜਾਂਦੀ ਹੈ, ਮਜ਼ਦੂਰ ਘੱਟ ਪਾਏ ਜਾਂਦੇ ਨੇ ਇਹਨਾਂ ਦੇਸ਼ਾਂ ਦੇ ਵਿੱਚ, ਇਸ ਲਈ ਕੈਪੀਟਲ ਇੰਟੈਂਸਿਵ ਟੈਕਨੋਲੋਜੀ ਯੂਜ ਕੀਤੀ ਜਾਂਦੀ ਹੈ, ਕਿਉਂਕਿ ਇਹੋ ਜਿਹੀ ਟੈਕਨੋਲੋਜੀ ਯੂਜ ਕਰਕੇ ਇਹਨਾਂ ਦੇਸ਼ਾਂ ਵਿੱਚ ਕੋਸਟ ਆਫ ਪ੍ਰੋਡਕਸ਼ਨ ਜਿਹੜੀ ਹੈ ਉਹ ਕੀ ਹੋਏਗੀ, ਘੱਟ ਹੋਏਗੀ। ਤਾਂ ਫਿਰ ਵਟ ਟੂ ਪ੍ਰੋਡਿਊਸ ਤੋਂ ਬਾਅਦ ਜਿਹੜੀ ਨੈਕਸਟ ਜਿਹੜੀ ਪ੍ਰੋਬਲਮ ਹੈਗੀ ਹੈ ਉਹ ਹੈ ਹਾਊ ਟੂ ਪ੍ਰੋਡਿਊਸ। ਤਾਂ ਹਾਊ ਟੂ ਪ੍ਰੋਡਿਊਸ ਇਹ ਇੰਨਾ ਸੌਖਾ ਨਹੀਂ ਹੈ ਕਿ ਅਸੀਂ ਅਲਵਿਕਸਿਤ ਦੇਸ਼ਾਂ ਵਿੱਚ ਸਿਰਫ ਲੇਬਰ ਇੰਟੈਂਸਿਵ ਟੈਕਨੋਲੋਜੀ ਯੂਜ ਕਰ ਲਈਏ ਅਤੇ ਡਿਵੈਲਪ ਕੰਟਰੀ ਵਿੱਚ ਇਕੱਲੀ ਕੈਪੀਟਲ ਇੰਟੈਂਸਿਵ ਟੈਕਨੋਲੋਜੀ ਨੂੰ ਯੂਜ ਕਰੀਏ। ਤਾਂ ਕਈ ਵਾਰੀ ਸਾਨੂੰ ਦੋਨੋਂ ਟੈਕਨੋਲੋਜੀ ਦਾ ਮਿਕਸਡ ਜਿਹੜਾ ਹੈ ਯੂਜ ਕਰਨਾ ਪੈਂਦਾ, ਮਿਕਸਚਰ ਯੂਜ ਕਰਨਾ ਪੈਂਦਾ, ਲੇਬਰ ਇੰਟੈਂਸਿਵ ਟੈਕਨੋਲੋਜੀ ਵੀ ਅਤੇ ਕੈਪੀਟਲ ਇੰਟੈਂਸਿਵ ਟੈਕਨੋਲੋਜੀ ਵੀ। ਤਾਂ ਫਿਰ ਵਟ ਟੂ ਪ੍ਰੋਡਿਊਸ ਅਤੇ ਹਾਊ ਟੂ ਪ੍ਰੋਡਿਊਸ ਤੋਂ ਬਾਅਦ ਫੋਰ ਹੂਮ ਟੂ ਪ੍ਰੋਡਿਊਸ, ਕਿ ਕਿਹਨਾਂ ਲੋਕਾਂ ਦੇ ਲਈ ਪੈਦਾ ਕਰਨਾ, ਕਿਉਂਕਿ ਉਤਪਾਦਨ ਦੇ ਚਾਰ ਸਾਧਨ ਹੁੰਦੇ ਆ, ਲੈਂਡ, ਲੇਬਰ, ਕੈਪੀਟਲ ਐਂਡ ਐਂਟਰਪ੍ਰੀਨਿਓਰ। ਅਸੀਂ ਵੇਸਟ ਗੁੱਡਸ ਪੈਦਾ ਕਰਨੀ ਹੈ, ਕੈਪੀਟਲ ਗੁੱਡਸ ਜ਼ਿਆਦਾ ਪੈਦਾ ਕਰਨੀ ਹੈ, ਕਿਹੜੀਆਂ ਵਸਤੂਆਂ ਅਸੀਂ ਪੈਦਾ ਕਰਨੀ ਹੈ। ਤਾਂ ਇਹ ਵੀ ਦੇਖਣਾ ਹੁੰਦਾ ਹੈ ਕਿ ਮਾਸਿਸ ਦੇ ਲਈ ਅਸੀਂ ਗੁੱਡਸ ਦੀ ਪੈਦਾਵਾਰ ਕਰਨੀ ਹੈ ਜਾਂ ਅਸੀਂ ਉਤਪਾਦਨ ਵਸਤੂਆਂ ਦੇ ਵਿੱਚ ਵਾਧਾ ਕਰਨ ਦੇ ਲਈ ਕੈਪੀਟਲ ਗੁੱਡਸ ਦੀ ਜ਼ਿਆਦਾ ਉਤਪਾਦਨ ਕਰਨਾ ਹੈ ਜਾਂ ਡਿਫੈਂਸ ਗੁੱਡਸ ਦੀ ਪ੍ਰੋਡਕਸ਼ਨ ਜਿਹੜੀ ਹੈ ਜ਼ਿਆਦਾ ਕਰਨੀ ਹੈ। ਤਾਂ ਕਿਹਨਾਂ ਦੇ ਲਈ ਅਸੀਂ ਪੈਦਾ ਕਰਨਾ, ਫੋਰ ਹੂਮ ਟੂ ਪ੍ਰੋਡਿਊਸ। ਫਿਰ ਇਹ ਵੀ ਹੈ ਕਿ ਮਤਲਬ ਹਾਊ ਇਟ ਇਜ਼ ਟੂ ਬੀ ਡਿਸਟ੍ਰੀਬਿਊਟਿਡ। ਤਾਂ ਜਦੋਂ ਅਸੀਂ ਉਤਪਾਦਨ ਕਰ ਲਿਆ, ਇਸ ਉਤਪਾਦਨ ਨੂੰ ਅਸੀਂ ਵੱਖਰੇ ਵੱਖਰੇ ਇਨਵੈਸਟਮੈਂਟ ਕੀ ਹੈ ਘੱਟ ਕਰਨਗੇ। ਤਾਂ ਇਸ ਤਰ੍ਹਾਂ ਕਿਹੜਾ ਬਰਤਨ ਦੇ ਵਿੱਚ ਅਸੀਂ ਇਸ ਉਤਪਾਦਨ ਨੂੰ ਕੀ ਕਰਨਾ ਹੈ।
ਨੈਕਸਟ ਜਿਹੜੀ ਪ੍ਰੋਬਲਮ ਹੈ ਤਾਂ ਪ੍ਰੋਬਲਮ ਗਰੋਥ ਕਿ ਵਿਕਾਸ ਕਿਵੇਂ ਕਰਨਾ ਹੈ, ਵਿਕਾਸ ਕਿਵੇਂ ਕਰਨਾ ਇਹ ਇੱਕ ਬਹੁਤ ਬੜੀ ਸਮੱਸਿਆ ਹੈ, ਕਿਉਂਕਿ ਸਾਡੇ ਕੋਲ ਸਾਧਨ ਘੱਟ ਹੁੰਦੇ ਨੇ, ਤਾਂ ਸਾਧਨ ਘੱਟ ਨੇ ਅਤੇ ਜ਼ਰੂਰਤਾਂ ਸਾਡੀਆਂ ਜ਼ਿਆਦਾ ਨੇ, ਤਾਂ ਇਹ ਜਿਹੜੀ ਇੱਕ ਬਹੁਤ ਬੜੀ ਸਮੱਸਿਆ ਹੈ ਕਿ ਅਸੀਂ ਵਿਕਾਸ ਕਿਵੇਂ ਕਰਨਾ ਹੈ, ਕਿ ਜੋ ਸਾਡੇ ਕੋਲ ਉਤਪਾਦਨ ਹੈਗਾ, ਜੋ ਸਾਡੇ ਕੋਲ ਪ੍ਰੋਡਕਸ਼ਨ ਹੈਗਾ, ਉਸਦੇ ਵਿੱਚ ਅਸੀਂ ਇੰਪਰੂਵਮੈਂਟ ਕਰਨੀ ਹੈ। ਇੰਪਰੂਵਮੈਂਟ ਤਾਂ ਹੀ ਹੋ ਸਕਦੀ ਹੈ ਜੇ ਅਸੀਂ ਇਨਵੈਸਟਮੈਂਟ ਜ਼ਿਆਦਾ ਕਰੀਏ, ਰਿਸੋਰਸਿਜ਼ ਅਸੀਂ ਇਨਪੁੱਟ ਨੂੰ ਜ਼ਿਆਦਾ ਯੂਜ਼ ਕਰੀਏ, ਮੈਨ ਪਾਵਰ ਨੂੰ ਜ਼ਿਆਦਾ ਲਗਾਈਏ, ਟੈਕਨੋਲੋਜੀ ਨੂੰ ਅਸੀਂ ਜ਼ਿਆਦਾ ਲਗਾਈਏ, ਅਤੇ ਉੱਚ ਕਿਸਮ ਦੀ ਜਿਹੜੀ ਟੈਕਨੋਲੋਜੀ ਹੈ ਉਸਦੀ ਅਸੀਂ ਵਰਤੋਂ ਕਰੀਏ, ਤਾਂ ਇਸ ਅਸੀਂ ਜਿਹੜੀ ਪ੍ਰੋਬਲਮ ਆਫ ਗਰੋਥ ਹੈ ਉਸਨੂੰ ਅਸੀਂ ਕੀ ਕਰ ਸਕਦੇ ਹਾਂ, ਸੋਲਵ ਕਰ ਸਕਦੇ। ਤੇ ਨੈਕਸਟ ਜਿਹੜਾ ਕਨਸੈਪਟ ਹੈ ਦੈਟ ਇਜ਼ ਦਾ ਚੋਇਸ ਬਿਟਵੀਨ ਪਬਲਿਕ ਐਂਡ ਪ੍ਰਾਈਵੇਟ ਗੁੱਡਸ। ਪਬਲਿਕ ਗੁੱਡਸ ਉਹ ਗੁੱਡਸ ਹੁੰਦੀਆਂ ਨੇ ਜਿਹੜੀਆਂ ਕਿ ਹਰੇਕ ਵਿਅਕਤੀ ਨੂੰ ਪ੍ਰਾਪਤ ਹੁੰਦੀਆਂ, ਚਾਹੇ ਉਹ ਅਫੋਰਡ ਕਰ ਸਕਦਾ ਹੈ ਚਾਹੇ ਉਹ ਨਹੀਂ ਅਫੋਰਡ ਕਰ ਸਕਦਾ, ਕੋਈ ਉਸਦੀ ਕੀਮਤ ਵਿਅਕਤੀ ਕੀਮਤ ਦੇ ਸਕਦਾ ਹੈ ਜਾਂ ਨਹੀਂ ਦੇ ਸਕਦਾ, ਸਾਰੇ ਵਿਅਕਤੀ ਜਿਹੜੇ ਨੇ, ਸਾਰੀ ਸੋਸਾਇਟੀ ਜਿਹੜੀ ਹੈ ਇਸਦਾ ਜਿਹੜਾ ਬੈਨੀਫਿਟ ਜਿਹੜਾ ਹੈ ਲੈਂਦੇ ਨੇ। ਜਿਸ ਤਰ੍ਹਾਂ ਕਿ ਅਸੀਂ ਡਿਫੈਂਸ ਗੁੱਡਸ ਦੀ ਗੱਲ ਕਰਦੇ, ਡਿਫੈਂਸ ਸਰਵਿਸਿਜ਼ ਦੀ ਗੱਲ ਕਰ ਸਕਦੇ ਹਾਂ, ਜਾਂ ਅਸੀਂ ਪੁਲਿਸ ਪਰਸੋਨਲ ਦੀ ਐਡਮਿਨਿਸਟ੍ਰੇਸ਼ਨ ਦੀ ਗੱਲ ਕਰ ਸਕਦੇ ਹਾਂ, ਤਾਂ ਐਡਮਿਨਿਸਟ੍ਰੇਟਿਵ ਦੀ ਜਿਹੜੀ ਫੈਸਿਲਿਟੀਜ਼ ਨੇ, ਪੁਲਿਸ ਦੀ ਜਿਹੜੀ ਫੈਸਿਲਿਟੀਜ਼ ਨੇ, ਜਿਹੜੀ ਸੁਰੱਖਿਆ ਹੈ, ਚਾਹੇ ਉਹ ਇੰਟਰਨਲ ਹੈ ਚਾਹੇ ਉਹ ਐਕਸਟਰਨਲ ਹੈ, ਚਾਹੇ ਕੋਈ ਉਸਦੀ ਪ੍ਰਾਈਸ ਪੇ ਕਰ ਰਿਹਾ ਹੈ ਚਾਹੇ ਨਹੀਂ ਪੇ ਕਰ ਰਿਹਾ, ਸਾਰੇ ਵਿਅਕਤੀਆਂ ਨੂੰ, ਸਾਰੀ ਸੋਸਾਇਟੀ ਨੂੰ ਉਸਦੀ ਜਿਹੜੀ ਸਰਵਿਸਿਜ਼ ਜਿਹੜੀਆਂ ਨੇ, ਸਹੂਲਤਾਂ ਜਿਹੜੀਆਂ ਨੇ, ਹੈਲਪ ਜਿਹੜੀ ਹੈ, ਸੇਵਾਵਾਂ ਜਿਹੜੀਆਂ ਨੇ ਪ੍ਰਾਪਤ ਹੁੰਦੀਆਂ ਨੇ, ਇਹਨਾਂ ਨੂੰ ਅਸੀਂ ਕਹਿੰਦੇ ਹਾਂ ਪਬਲਿਕ ਗੁੱਡਸ। ਫਿਰ ਪ੍ਰਾਈਵੇਟ ਗੁੱਡਸ, ਨਿੱਜੀ ਵਸਤੂਆਂ। ਨਿੱਜੀ ਵਸਤੂਆਂ ਉਹ ਵਸਤੂਆਂ ਹੁੰਦੀਆਂ ਨੇ ਜਿਹੜੇ ਵਿਅਕਤੀ ਜਿਸ ਵਸਤੂ ਦੀ ਕੀਮਤ ਪੇ ਕਰ ਸਕਦੇ ਨੇ, ਅਦਾ ਕਰ ਸਕਦੇ ਨੇ, ਉਹ ਵਿਅਕਤੀ ਉਸ ਵਸਤੂ ਦਾ ਪ੍ਰਯੋਗ ਕਰ ਸਕਦੇ ਨੇ, ਯੂਜ ਕਰ ਸਕਦੇ ਨੇ। ਜਿਹੜੇ ਵਿਅਕਤੀ ਉਸ ਵਸਤੂ ਦਾ ਪ੍ਰਯੋਗ ਨਹੀਂ ਕਰ ਸਕਦੇ, ਉਹਨਾਂ ਵਿਅਕਤੀਆਂ ਨੂੰ ਉਹ ਵਿਅਕਤੀ ਜਿਹੜੇ ਨੇ ਉਸ ਵਸਤੂ ਦਾ ਪ੍ਰਯੋਗ ਨਹੀਂ ਕਰ ਸਕਦੇ। ਜਿਸ ਤਰ੍ਹਾਂ ਕਿ ਮਾਰਕੀਟ ਦੇ ਵਿੱਚ ਮੰਨ ਲਓ ਵੈਜੀਟੇਬਲਸ ਨੇ, ਜਿਹੜੇ ਵਿਅਕਤੀ ਜਿਹੜੇ ਕੰਜ਼ਿਊਮਰ ਵੈਜੀਟੇਬਲ ਦੀ ਪ੍ਰਾਈਸ ਪੇ ਕਰ ਸਕਦੇ ਨੇ, ਅਦਾ ਕਰ ਸਕਦੇ ਨੇ, ਉਹ ਵੈਜੀਟੇਬਲਸ ਨੂੰ ਪ੍ਰਯੋਗ ਕਰ ਸਕਦੇ ਨੇ, ਖਰੀਦ ਸਕਦੇ ਨੇ। ਜਿਹੜੇ ਵੈਜੀਟੇਬਲ ਦੀ ਪ੍ਰਾਈਸ ਨਹੀਂ ਪੇ ਕਰ ਸਕਦੇ, ਉਹ ਵੰਚਿਤ ਰਹਿ ਜਾਂਦੇ ਨੇ, ਉਹ ਵਾਂਝੇ ਰਹਿ ਜਾਂਦੇ ਨੇ, ਉਹ ਇਹਨਾਂ ਗੁੱਡਸ ਨੂੰ ਯੂਜ ਨਹੀਂ ਕਰ ਸਕਦੇ, ਤਾਂ ਇਹਨਾਂ ਨੂੰ ਅਸੀਂ ਕਹਿੰਦੇ ਹਾਂ ਪ੍ਰਾਈਵੇਟ ਗੁੱਡਸ। ਤਾਂ ਇਸ ਤਰ੍ਹਾਂ ਜਿਹੜੀਆਂ ਪਬਲਿਕ ਗੁੱਡਸ ਅਤੇ ਪ੍ਰਾਈਵੇਟ ਗੁੱਡਸ ਦੇ ਵਿੱਚ ਸਾਨੂੰ ਕੀ ਕਰਨੀ ਹੁੰਦੀ ਹੈ, ਇੱਕ ਚੋਇਸ ਕਰਨੀ ਹੁੰਦੀ। ਫਿਰ ਹੈ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ। ਤਾਂ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਕੀ ਹੁੰਦੀ ਹੈ, ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਤਾਂ ਮਤਲਬ ਹੈ ਜਿਸ ਨੂੰ ਅਸੀਂ ਟਰਾਂਸਫਾਰਮੇਸ਼ਨ ਕਰਵ ਵੀ ਕਹਿ ਦਿੰਦੇ ਹਾਂ। ਤਾਂ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਸ਼ੋ ਕਰਦੀ ਹੈ ਉਹ ਕਰਵ ਜਿਹੜੀ ਕਿ ਦੋ ਵਸਤੂਆਂ ਦੇ ਅਜਿਹੇ ਜੋੜਿਆਂ ਨੂੰ, ਵੱਖਰੇ ਵੱਖਰੇ ਜੋੜਿਆਂ ਨੂੰ ਸ਼ੋ ਕਰਦੀ ਹੈ, ਪ੍ਰਗਟ ਕਰਦੀ ਹੈ, ਜਿਹਨਾਂ ਨੂੰ ਦਿੱਤੇ ਹੋਏ ਸਾਧਨਾਂ ਦੇ ਨਾਲ ਉਤਪਾਦਿਤ ਕੀਤਾ ਜਾ ਸਕਦਾ ਹੈ, ਜਿਹੜੇ ਕਿ ਦਿੱਤੇ ਹੋਏ ਸਾਧਨਾਂ ਦੇ ਨਾਲ ਉਤਪਾਦਨ ਕਰ ਸਕਦੇ ਹਾਂ ਜਿਹਨਾਂ ਨਾਲ, ਉਹਨੂੰ ਅਸੀਂ ਕਹਿੰਦੇ ਹਾਂ ਪ੍ਰੋਡਕਸ਼ਨ ਪੋਸੀਬਿਲਿਟੀ ਜਾਂ ਸੰਭਾਵਿਤ ਉਤਪਾਦਨ ਵਕਰ। ਮਤਲਬ ਕਿ
ਦਿੱਤੇ ਹੋਏ ਸਾਧਨਾਂ ਦੇ ਨਾਲ ਦੋ ਵਸਤੂਆਂ ਦੇ ਵੱਖਰੇ ਵੱਖਰੇ ਜੋੜੇ ਜਿਨ੍ਹਾਂ ਨੂੰ ਅਸੀਂ ਪੈਦਾ ਕਰ ਸਕਦੇ ਹਾਂ, ਜਿਹੜੀ ਕਰਵ ਜਿਹੜੀ ਵਕਰ ਇਹਨਾਂ ਨੂੰ ਸ਼ੋਅ ਕਰਦੀ ਹੈ, ਇਹਨਾਂ ਨੂੰ ਪ੍ਰੋਡਕਟ ਕਰਦੀ ਹੈ, ਉਸ ਨੂੰ ਅਸੀਂ ਕਹਿੰਦੇ ਹਾਂ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਜਾਂ ਸੰਭਾਵਿਤ ਉਤਪਾਦਨ ਵਕਰ। ਜਿਸ ਤਰ੍ਹਾਂ ਕਿ ਇਸ ਟੇਬਲ ਦੇ ਵਿੱਚ ਅਤੇ ਡਾਇਗਰਾਮ ਦੇ ਵਿੱਚ ਸ਼ੋਅ ਕੀਤਾ ਗਿਆ ਹੈ ਕਿ ਮੰਨ ਲਓ ਦੋ ਵਸਤੂਆਂ ਅਸੀਂ ਪੈਦਾ ਕਰ ਸਕਦੇ ਹਾਂ, ਐਲਈਡੀ ਕੰਪਿਊਟਰ ਐਲਈਡੀ ਨੰਬਰ ਅਤੇ ਕੰਪਿਊਟਰ ਮੋਨੀਟਰ। ਐਲਈਡੀ ਨੰਬਰ ਨੂੰ ਅਸੀਂ ਐਲ ਦੇ ਨਾਲ ਅਤੇ ਕੰਪਿਊਟਰ ਮੋਨੀਟਰ ਨੂੰ ਅਸੀਂ ਐਮ ਦੇ ਨਾਲ ਸ਼ੋਅ ਕਰ ਸਕਦੇ ਹਾਂ। ਜੋ ਵੀ ਸਾਧਨ ਸਾਡੇ ਕੋਲ ਉਪਲਬਧ ਨੇ ਉਹਨਾਂ ਸਾਧਨਾਂ ਦੇ ਨਾਲ ਅਸੀਂ ਐਲਈਡੀ ਅਤੇ ਕੰਪਿਊਟਰ ਪੈਦਾ ਕਰ ਸਕਦੇ ਹਾਂ। ਤਾਂ ਵੱਧ ਤੋਂ ਵੱਧ ਅਸੀਂ ਜੋ ਵੀ ਸਾਧਨ ਹੈ ਉਹਨਾਂ ਦੇ ਨਾਲ ਜਿਹੜੇ ਨੇ 35 ਜਿਹੜੇ ਨੇ 30 ਐਲਈਡੀ ਨੰਬਰ ਅਤੇ 30 ਹੀ ਕੰਪਿਊਟਰ ਮੋਨੀਟਰ ਜਿਹੜੇ ਨੇ ਪੈਦਾ ਕਰ ਸਕਦੇ ਹਾਂ। ਤਾਂ ਜੇ ਅਸੀਂ 30 ਐਲਈਡੀ ਨੰਬਰ ਪੈਦਾ ਕਰਦੇ ਹਾਂ, ਪ੍ਰੋਡਿਊਸ ਕਰਦੇ ਹਾਂ, ਤਾਂ ਕੰਪਿਊਟਰ ਮੋਨੀਟਰ ਜਿਹੜੇ ਨੇ ਉਹ ਕੋਈ ਪੈਦਾ ਨਹੀਂ ਹੋਏਗਾ। ਜੇ ਅਸੀਂ 14 ਕੰਪਿਊਟਰ ਮੋਨੀਟਰ ਪੈਦਾ ਕਰਦੇ ਹਾਂ ਤਾਂ ਅਸੀਂ 5 ਐਲਈਡੀ ਨੰਬਰ ਸਾਨੂੰ ਛੱਡਣੇ ਪੈਣੇ ਹਨ। ਜੇ ਅਸੀਂ 20 ਮੋਨੀਟਰ ਕੰਪਿਊਟਰ ਮੋਨੀਟਰ ਪੈਦਾ ਕਰਦੇ ਹਾਂ ਤਾਂ ਸਾਨੂੰ 5 ਐਲਈਡੀ ਨੰਬਰ ਹੋਰ ਛੱਡਣੇ ਪੈਣੇ ਹਨ। ਜੇ 24 ਕੰਪਿਊਟਰ ਮੋਨੀਟਰ ਪੈਦਾ ਕਰਦੇ ਹਾਂ ਤਾਂ ਸਾਨੂੰ 5 ਹੋਰ ਐਲਈਡੀ ਨੰਬਰ ਛੱਡਣੇ ਪੈਣੇ ਹਨ। ਇਸੇ ਤਰ੍ਹਾਂ ਜੇ 27 ਅਸੀਂ ਕੰਪਿਊਟਰ ਮੋਨੀਟਰ ਪੈਦਾ ਕਰਦੇ ਹਾਂ ਤਾਂ ਐਲਈਡੀ ਨੰਬਰ ਸਾਨੂੰ 5 ਛੱਡਣੇ ਪੈਣੇ ਹੈ। ਜੇ ਕੰਪਿਊਟਰ ਮੋਨੀਟਰ ਅਸੀਂ 29 ਪੈਦਾ ਕਰਦੇ ਹਾਂ ਤਾਂ ਐਲਈਡੀ ਨੰਬਰ ਜਿਹੜੇ ਨੇ 5 ਹੋਣਗੇ। ਜੇ ਤਾਂ ਇਹਨਾਂ ਸਾਧਨਾਂ ਦੇ ਨਾਲ ਅਸੀਂ ਵੱਧ ਤੋਂ ਵੱਧ ਕੰਪਿਊਟਰ ਮੋਨੀਟਰ 30 ਪੈਦਾ ਕਰ ਸਕਦੇ ਹਾਂ। ਜੇ 30 ਕੰਪਿਊਟਰ ਮੋਨੀਟਰ ਪੈਦਾ ਕਰਦੇ ਹਾਂ ਤਾਂ ਐਲਈਡੀ ਨੰਬਰ ਕੋਈ ਪੈਦਾਵਾਰ ਨਹੀਂ ਹੋਏਗਾ। ਤਾਂ ਇਸ ਟੇਬਲ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਜੇ ਅਸੀਂ ਪੰਜ ਐਲਈਡੀ ਨੰਬਰ ਵਧਾਉਂਦੇ ਤਾਂ ਅਸੀਂ ਇੱਕ ਕੰਪਿਊਟਰ ਮੋਨੀਟਰ ਨਿਚਲੇ ਪਾਸੇ ਤੋਂ ਚੱਲੀਏ ਤਾਂ ਇੱਕ ਕੰਪਿਊਟਰ ਮੋਨੀਟਰ ਜਿਹੜਾ ਹੈ ਸਾਨੂੰ ਛੱਡਣਾ ਪਏਗਾ। ਤਾਂ 1/5 ਜੇ ਅਸੀਂ ਕਰਦੇ ਹਾਂ ਤਾਂ 0.2 ਹੋ ਗਿਆ। ਤਾਂ ਚੌਥੀ ਕੋਲਮ ਦੇ ਵਿੱਚ ਲੋਸ ਆਫ ਕੰਪਿਊਟਰ ਮੋਨੀਟਰ ਫੋਰ ਈਚ ਅਡੀਸ਼ਨਲ ਜਿਹੜਾ ਐਲਈਡੀ ਨੰਬਰ ਦੇ ਇੱਕ ਅਡੀਸ਼ਨਲ ਨੰਬਰ ਅਸੀਂ ਪ੍ਰੋਡਿਊਸ ਕਰਦੇ ਹਾਂ ਐਲਈਡੀ ਨੰਬਰ ਟਨ ਦੇ ਵਿੱਚ ਤਾਂ ਸਾਨੂੰ ਕੰਪਿਊਟਰ ਮੋਨੀਟਰ ਦਾ ਲੋਸ ਕਿੰਨਾ ਹੁੰਦਾ 0.2। ਤਾਂ ਇਸੇ ਤਰ੍ਹਾਂ ਜੇ 5 ਐਲਈਡੀ ਨੰਬਰ ਅਸੀਂ ਹੋਰ ਵਧਾਉਂਦੇ ਹਾਂ 5 ਤੋਂ 10 ਤਾਂ ਕੰਪਿਊਟਰ ਮੋਨੀਟਰ ਸਾਨੂੰ 29 ਤੋਂ 27 ਮਤਲਬ ਕਿ 2 ਸਾਨੂੰ ਘੱਟ ਕਰਨੇ ਪੈਣੇ ਹੈ। ਤਾਂ 2/5 ਜੇ ਅਸੀਂ ਕਰਦੇ ਹਾਂ ਤਾਂ ਇਹ ਹੋ ਗਿਆ 0.4। ਤਾਂ ਇਸੇ ਤਰ੍ਹਾਂ ਜੇ ਅਸੀਂ 10 ਤੋਂ 15 ਐਲਈਡੀ ਨੰਬਰ ਇਨਕ੍ਰੀਜ ਕਰਦੇ ਹਾਂ, 5 ਕੰਪਿਊਟਰ ਐਲਈਡੀ ਨੰਬਰ ਹੋਰ ਇਨਕ੍ਰੀਜ ਕਰਦੇ ਹਾਂ ਤਾਂ ਕੰਪਿਊਟਰ ਮੋਨੀਟਰ ਜਿਹੜੇ ਨੇ 3 ਛੱਡਣੇ ਪੈਂਦੇ ਹਨ। ਤਾਂ 3/5 ਜਿਹੜੇ ਹੋ ਗਏ ਸਾਡੇ ਕੋਲ 0.6 ਹੋ ਗਏ। ਤਾਂ ਇਸੇ ਤਰ੍ਹਾਂ ਜੇ ਐਲਈਡੀ ਨੰਬਰ ਅਸੀਂ 15 ਤੋਂ 20 ਕਰਦੇ ਹਾਂ ਤਾਂ ਕੰਪਿਊਟਰ ਮੋਨੀਟਰ ਜਿਹੜੇ ਨੇ ਉਹ ਸਾਨੂੰ 24 ਤੋਂ 20 ਕਰਨੇ ਪੈਂਦੇ ਹੈ। ਤਾਂ 4 ਨੂੰ ਜੇ ਅਸੀਂ 5 ਨਾਲ ਡਿਵਾਈਡ ਕਰੀਏ ਤਾਂ 0.8 ਹੋ ਗਏ।
ਇਸੇ ਤਰ੍ਹਾਂ ਜਦੋਂ ਅਸੀਂ 20 ਤੋਂ 25 ਐਲਈਡੀ ਨੰਬਰ ਕਰਦੇ ਹਾਂ ਤਾਂ ਕੰਪਿਊਟਰ ਮੋਨੀਟਰ ਜਿਹੜੇ ਨੇ ਉਹ 20 ਤੋਂ 14 6 ਘੱਟ ਗਏ ਤਾਂ 6 ਨੂੰ ਜੇ ਅਸੀਂ 0.5 ਨਾਲ ਡਿਵਾਈਡ ਕਰੀਏ ਤਾਂ 1.2 ਹੋ ਗਏ। ਤਾਂ ਇਸੇ ਤਰ੍ਹਾਂ ਜੇ ਅਸੀਂ 25 ਤੋਂ 30 ਐਲਈਡੀ ਨੰਬਰ ਕਰਦੇ ਹਾਂ ਤਾਂ ਕੰਪਿਊਟਰ ਮੋਨੀਟਰ ਸਾਨੂੰ 14 ਛੱਡਣੇ ਪੈਂਦੇ ਹੈ ਤਾਂ 14 ਨੂੰ ਜੇ ਅਸੀਂ 5 ਨਾਲ ਡਿਵਾਈਡ ਕਰਦੇ ਹਾਂ ਤਾਂ ਕਿੰਨਾ ਹੋ ਗਿਆ 2.8 ਹੋ ਗਿਆ। ਤਾਂ ਲੋਸ ਜਿਹੜਾ ਹੈ ਉਹ ਮੋਨੀਟਰ ਦਾ ਕੰਪਿਊਟਰ ਮੋਨੀਟਰ ਦਾ ਉਹ 2.8 ਹੁੰਦਾ। ਇਸੇ ਤਰ੍ਹਾਂ ਜੇ ਦੂਸਰੇ ਪਾਸੇ ਲਈਏ ਜੇ ਅਸੀਂ ਇੱਕ ਕੰਪਿਊਟਰ ਮੋਨੀਟਰ ਦੇ ਵਿੱਚ ਵਾਧਾ ਕਰਦੇ ਹਾਂ ਤਾਂ ਐਲਈਡੀ ਨੰਬਰ ਦਾ ਕਿੰਨਾ ਲੋਸ ਹੁੰਦਾ ਹੈ? ਜਦੋਂ ਅਸੀਂ 14 ਕੰਪਿਊਟਰ ਦੇ ਵਿੱਚ ਵਾਧਾ ਕਰਦੇ ਹਾਂ ਤਾਂ ਜਿਹੜਾ ਐਲਈਡੀ ਨੰਬਰ ਦਾ ਲੋਸ ਜਿਹੜਾ ਹੁੰਦਾ ਹੈ ਉਹ 30 ਤੋਂ 25 ਹੋ ਜਾਂਦਾ, 5 ਹੋ ਜਾਂਦਾ। ਤਾਂ 5 ਨੂੰ ਜੇ ਅਸੀਂ 40 ਦੇ ਨਾਲ ਡਿਵਾਈਡ ਕਰੀਏ ਤਾਂ ਇਹ ਹੋ ਗਿਆ 0.357। ਇਸੇ ਤਰ੍ਹਾਂ ਜਦੋਂ ਅਸੀਂ 14 ਤੋਂ 20 ਕੰਪਿਊਟਰ ਮੋਨੀਟਰ ਦੇ ਵਿੱਚ ਵਾਧਾ ਕਰਦੇ ਹਾਂ ਤਾਂ ਲੋਸ ਜਿਹੜਾ ਹੈਗਾ ਉਹ 5 ਦਾ, 5 ਨੂੰ ਜੇ ਅਸੀਂ 6 ਨਾਲ ਡਿਵਾਈਡ ਕਰੀਏ ਤਾਂ ਕਿੰਨਾ ਹੋ ਗਿਆ 0.833। ਤਾਂ 20 ਤੋਂ 25 ਜਦੋਂ 5 ਦੇ ਵਿੱਚ ਵਾਧਾ ਕਰਦੇ ਹਾਂ ਤਾਂ ਕੰਪਿਊਟਰ ਮੋਨੀਟਰ ਦਾ ਇਨਕਰੀਜ਼ ਹੁੰਦਾ 4 ਦਾ, 20 to 24। ਤਾਂ 5 ਨੂੰ ਜੇ ਅਸੀਂ 4 ਨਾਲ ਡਿਵਾਈਡ ਕਰਦੇ ਹਾਂ ਤਾਂ 1.25। ਇਸੇ ਤਰ੍ਹਾਂ 15 ਜਦੋਂ ਅਸੀਂ 24 ਤੋਂ 27 ਕੰਪਿਊਟਰ ਮੋਨੀਟਰ ਵਧਾਉਂਦੇ ਹਾਂ ਤਾਂ ਐਲਈਡੀ ਨੰਬਰ ਜਿਹੜਾ ਹੈ ਉਹ 15 ਤੋਂ 10 ਹੋ ਜਾਂਦਾ, 5 ਘੱਟ ਜਾਂਦਾ। ਤਾਂ 5/3 ਜਦੋਂ ਅਸੀਂ 3 ਕਰਦੇ ਹਾਂ ਇਹ 1.667 ਹੋ ਜਾਂਦਾ। ਐਸਾ ਹੀ 10 ਤੋਂ ਜਦੋਂ ਅਸੀਂ 27 ਤੋਂ 29 ਐਲਈਡੀ ਨੰਬਰ ਇਨਕਰੀਜ਼ ਕਰਦੇ, ਕੰਪਿਊਟਰ ਮੋਨੀਟਰ ਇਨਕਰੀਜ਼ ਕਰਦੇ ਹਾਂ ਤਾਂ ਐਲਈਡੀ ਨੰਬਰ ਦਾ ਲੋਸ ਜਿਹੜਾ ਹੈ 10 ਤੋਂ 5 ਹੋ ਜਾਂਦਾ, 5 ਘੱਟ ਜਾਂਦਾ। ਤਾਂ 5 ਨੂੰ ਜਦੋਂ ਅਸੀਂ 2 ਨਾਲ ਡਿਵਾਈਡ ਕਰਦੇ ਹਾਂ ਤਾਂ 2.5। ਇਸੇ ਤਰ੍ਹਾਂ ਤਾਂ ਜਦੋਂ ਅਸੀਂ ਕੰਪਿਊਟਰ ਮੋਨੀਟਰ ਦੇ ਵਿੱਚ 29 ਤੋਂ 30 ਕਰ ਦਿੰਦੇ ਹਾਂ, ਇੱਕ ਕੰਪਿਊਟਰ ਮੋਨੀਟਰ ਦੇ ਵਿੱਚ ਵਾਧਾ ਕਰਦੇ ਹਾਂ, ਐਲਈਡੀ ਨੰਬਰ ਜਿਹੜਾ ਹੈ 5 ਤੋਂ 0 ਹੋ ਜਾਂਦਾ। ਤਾਂ 1 ਨੂੰ ਜਦੋਂ ਅਸੀਂ 5 ਨਾਲ ਡਿਵਾਈਡ 5 ਨੂੰ ਜਦੋਂ 1 ਨਾਲ ਡਿਵਾਈਡ ਕਰਦੇ ਹਾਂ ਤਾਂ ਇਹ ਕਿੰਨਾ ਆ ਗਿਆ? 5। ਤਾਂ ਹੁਣ ਇਹਨਾਂ ਸਾਧਨਾਂ ਦੇ ਨਾਲ ਇਹ ਨਹੀਂ ਹੈ ਕਿ ਇਹ ਟ੍ਰਾਂਸਫੋਰਮੇਸ਼ਨ ਕਰਵ ਜਿਹੜੀ ਹੈ ਚੇਂਜ ਨਹੀਂ ਹੋ ਸਕਦੀ, ਸ਼ਿਫਟ ਨਹੀਂ ਹੋ ਸਕਦੀ। ਤਾਂ ਇਸ ਡਾਇਗ੍ਰਾਮ ਦੇ ਵਿੱਚ ਜਦੋਂ ਅਸੀਂ ਮੈਕਸੀਮਮ ਕੰਪਿਊਟਰ ਜਿਹੜੇ ਨੇ 30 ਪੈਦਾ ਕਰ ਸਕਦੇ ਹਾਂ, ਐਲਈਡੀ ਨੰਬਰ ਵੀ 30 ਪੈਦਾ ਕਰ ਸਕਦੇ ਹਾਂ, ਤਾਂ ਇਸ ਕਰਵ ਦੇ ਉੱਤੇ ਜਿਹੜੇ ਵੀ ਕੰਬੀਨੇਸ਼ਨ ਸੀ ਅਤੇ ਬੀ ਪੈਦਾ ਕਰ ਸੀ ਅਤੇ ਬੀ ਸ਼ੋਅ ਹੋ ਰਹੇ ਨੇ, ਇਹ ਸ਼ੋਅ ਕਰ ਰਹੇ ਨੇ ਕਿ ਜਿੰਨੇ ਵੀ ਰਿਸੋਰਸਿਸ ਨੇ, ਇਨਪੁੱਟ ਨੇ, ਉਹਨਾਂ ਨੂੰ ਅਸੀਂ ਜਦੋਂ ਪੂਰੀ ਤਰ੍ਹਾਂ ਇਸਤੇਮਾਲ ਕਰ ਲੈਂਦੇ, ਫੁੱਲੀ ਯੂਟੀਲਾਈਜ਼ ਕਰ ਲੈਂਦੇ ਹਾਂ ਤਾਂ ਇਹ ਅਸੀਂ ਸੀ ਅਤੇ ਡੀ 'ਤੇ ਪਹੁੰਚ ਸਕਦੇ ਹਾਂ। ਲੇਕਿਨ ਇਸ ਡਾਇਗ੍ਰਾਮ ਦੇ ਵਿੱਚ ਇਸ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਦੇ ਅੰਦਰ ਜਿਹੜਾ ਵੀ ਕੋਈ ਵੀ ਕੰਬੀਨੇਸ਼ਨ ਪਾਇਆ ਜਾਂਦਾ, ਜਿਸ ਤਰ੍ਹਾਂ ਕਿ ਇਹ ਕੰਬੀਨੇਸ਼ਨ ਹੈ, ਇਹ ਕੰਬੀਨੇਸ਼ਨ ਸ਼ੋਅ ਹੁੰਦਾ ਹੈ ਕਿ ਜਿਹੜੇ ਰਿਸੋਰਸਿਸ ਨੇ ਉਹਨਾਂ ਦਾ ਪੂਰੀ ਤਰ੍ਹਾਂ ਇਸਤੇਮਾਲ ਨਹੀਂ ਹੋਇਆ, ਉਹਨਾਂ ਦਾ ਅੰਡਰ ਯੂਟੀਲਾਈਜੇਸ਼ਨ ਹੋਇਆ, ਫੁੱਲੀ ਉਹਨਾਂ ਨੂੰ ਯੂਟੀਲਾਈਜ਼ ਨਹੀਂ ਕੀਤਾ ਗਿਆ। ਤਾਂ ਜੇ ਅਸੀਂ ਇਹਨਾਂ ਰਿਸੋਰਸਿਸ ਨੂੰ ਪੂਰੀ ਤਰ੍ਹਾਂ ਯੂਟੀਲਾਈਜ਼ ਕਰ ਲਈਏ ਤਾਂ ਅਸੀਂ ਏ ਤੋਂ ਸੀ ਜਾਂ ਏ ਤੋਂ ਬੀ 'ਤੇ ਅਸੀਂ ਪਹੁੰਚ ਸਕਦੇ ਹਾਂ। ਤਾਂ ਇਸ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਦੇ ਉੱਤੇ ਜਾਂ ਟ੍ਰਾਂਸਫੋਰਮੇਸ਼ਨ ਕਰਵ ਦੇ ਉੱਤੇ ਜਿਹੜੇ ਵੀ ਕੰਬੀਨੇਸ਼ਨ ਪਾਏ ਜਾਂਦੇ ਨੇ ਉਹ
ਜਿਹੜੇ ਨੇ ਸਾਰਿਆਂ ਨੂੰ ਅਸੀਂ ਦਿੱਤੇ ਹੋਏ ਸਾਧਨਾਂ ਦੇ ਨਾਲ ਯੂਜ ਕਰਕੇ ਪ੍ਰੋਡਿਊਸ ਕਰ ਸਕਦੇ। ਜੇ ਇਹ ਕਰਵ ਸ਼ਿਫਟ ਹੋ ਜਾਂਦੀ ਹੈ ਰਾਈਟ ਹੈਂਡ ਸਾਈਡ 'ਤੇ, ਉੱਪਰਲੇ ਪਾਸੇ ਨੂੰ ਸ਼ਿਫਟ ਹੋ ਜਾਂਦੀ ਹੈ, ਇਹ ਤਾਂ ਹੀ ਪੋਸੀਬਲ ਹੈ ਜੇਕਰ ਅਸੀਂ ਰਿਸੋਰਸਿਸ ਨੂੰ ਜ਼ਿਆਦਾ ਯੂਜ ਕਰੀਏ ਜਾਂ ਟੈਕਨੋਲੋਜੀ ਦੇ ਵਿੱਚ ਇੰਪਰੂਵਮੈਂਟ ਕਰੀਏ ਜਾਂ ਅਸੀਂ ਹੋਰ ਟੈਕਨੋਲੋਜੀ ਨੂੰ ਅਸੀਂ ਯੂਜ ਕਰੀਏ, ਤਾਂ ਜਦੋਂ ਇਹ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਜਾਂ ਟਰਾਂਸਫਾਰਮੇਸ਼ਨ ਕਰਵ ਰਾਈਟ ਹੈਂਡ ਸਾਈਡ 'ਤੇ ਸ਼ਿਫਟ ਹੁੰਦੀ ਹੈ, ਤਾਂ ਇਸਦਾ ਮਤਲਬ ਇਕੋਨਮੀ ਦੇ ਵਿੱਚ ਪ੍ਰੋਡਕਸ਼ਨ ਜਿਹੜੀ ਹੈ ਉਹ ਜ਼ਿਆਦਾ ਹੋ ਰਹੀ ਹੈ, ਇਕੋਨਮੀ ਦੇ ਵਿੱਚ ਜਿਹੜਾ ਵਿਕਾਸ ਹੋ ਰਿਹਾ ਹੈ, ਤਰੱਕੀ ਹੋ ਰਹੀ ਹੈ। ਜਿਸ ਤਰ੍ਹਾਂ ਜਦੋਂ ਰਿਸੋਰਸਿਸ ਨੂੰ ਅਸੀਂ ਇਨਕਰੀਜ ਕਰ ਦਿੰਦੇ ਹਾਂ ਜਾਂ ਇੰਪਰੂਵਮੈਂਟ ਟੈਕਨੋਲੋਜੀ ਵਿੱਚ ਕਰ ਦਿੰਦੇ ਹਾਂ ਜਾਂ ਟੈਕਨੋਲੋਜੀ ਵਿੱਚ ਅਸੀਂ ਹੋਰ ਯੂਜ ਕਰਦੇ ਹਾਂ, ਤਾਂ ਇਹ ਜਿਹੜੀ 30-30 ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਹੈ ਇਹ ਰਾਈਟ ਹੈਂਡ ਸਾਈਡ 'ਤੇ ਸ਼ਿਫਟ ਹੋ ਕੇ 35-35 ਜਿਹੜੀ ਹੈ ਉਹ ਚੱਲ ਜਾਂਦੀ ਹੈ। ਤਾਂ ਉਹ ਹਾਲਤ ਦੇ ਵਿੱਚ ਅਸੀਂ LED ਨੰਬਰ ਅਤੇ ਕੰਪਿਊਟਰ ਮੋਨੀਟਰ ਦੋਨਾਂ ਦੇ ਉਤਪਾਦਨ ਦੇ ਵਿੱਚ ਵਾਧਾ ਕਰ ਸਕਦੇ। ਇਸ ਪ੍ਰੋਡਕਸ਼ਨ ਹੁੰਦੀ ਹੈ ਮੂਲ ਬਿੰਦੂ ਤੋਂ ਪੋਸੀਬਿਲਿਟੀ ਕਰਵ ਹੈ, ਇਸ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਦੇ ਉੱਤੇ ਜਿੰਨੇ ਵੀ ਕੰਬੀਨੇਸ਼ਨ ਪਾਏ ਜਾਂਦੇ ਨੇ ਇਸ ਪ੍ਰੋਡਕਸ਼ਨ ਪੋਸੀਬਿਲਿਟੀ ਉੱਤੇ ਰਿਸੋਰਸਿਸ ਨੂੰ ਅਸੀਂ ਪੂਰੀ ਤਰ੍ਹਾਂ ਯੂਟੀਲਾਈਜ਼ ਕੀਤਾ ਅਤੇ ਐਫੀਸ਼ੈਂਟਲੀ ਯੂਜ ਕੀਤਾ, ਤਾਂ ਉਸ ਹਾਲਤ ਦੇ ਵਿੱਚ ਜਿੰਨੇ ਵੀ ਕੰਬੀਨੇਸ਼ਨ ਨੇ ਇਸ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ 'ਤੇ ਪਾਏ ਜਾਣਗੇ। ਤਾਂ ਜੇ ਕੋਈ ਵੀ ਕੰਬੀਨੇਸ਼ਨ ਇਸ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਦੇ ਉੱਤੇ ਨਹੀਂ ਪਾਇਆ ਜਾਂਦਾ ਜਾਂ ਟਰਾਂਸਫਾਰਮੇਸ਼ਨ ਕਰਵ 'ਤੇ ਨਹੀਂ ਪਾਇਆ ਜਾਂਦਾ, ਉਹ ਇਸ ਡਾਇਗ੍ਰਾਮ ਦੇ ਅੰਦਰ ਪਾਇਆ ਜਾਂਦਾ, ਜਿਸ ਤਰ੍ਹਾਂ ਕਿ ਯੂ ਕੰਬੀਨੇਸ਼ਨ ਸ਼ੋ ਹੋ ਰਿਹਾ, ਤਾਂ ਇਹ ਕੰਬੀਨੇਸ਼ਨ ਸ਼ੋ ਕਰਦਾ ਹੈ ਕਿ ਰਿਸੋਰਸਿਸ ਨੂੰ ਅਸੀਂ ਪੂਰੀ ਤਰ੍ਹਾਂ ਯੂਟੀਲਾਈਜ਼ ਨਹੀਂ ਕੀਤਾ, ਅੰਡਰ ਯੂਟੀਲਾਈਜ਼ ਨੇ ਜਾਂ ਰਿਸੋਰਸਿਸ ਜਿਹੜੇ ਨੇ ਇਨਐਫੀਸ਼ੈਂਟਲੀ ਯੂਟੀਲਾਈਜ਼ ਹੋਏ ਨੇ। ਜੇ ਅਸੀਂ ਐਫੀਸ਼ੈਂਟਲੀ ਰਿਸੋਰਸਿਸ ਨੂੰ ਯੂਜ ਕਰੀਏ ਤਾਂ ਯੂ ਕੰਬੀਨੇਸ਼ਨ ਤੋਂ ਅਸੀਂ ਐਫ ਕੰਬੀਨੇਸ਼ਨ 'ਤੇ ਪਹੁੰਚ ਸਕਦੇ। ਹੁਣ ਨੈਕਸਟ ਕੁਐਸਚਨ ਹੈ ਕਿ ਕੀ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਜਿਹੜੀ ਹੈ ਉਹ ਸ਼ਿਫਟ ਹੋ ਸਕਦੀ ਹੈ? ਬਿਲਕੁਲ ਹੋ ਸਕਦੀ ਹੈ, ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਜਿਹੜੀ ਹੈ ਉਹ ਅਪਰ ਡਾਇਰੈਕਸ਼ਨ 'ਚ ਜਾਂ ਡਾਊਨਵਰਡ ਡਾਇਰੈਕਸ਼ਨ 'ਚ ਜਿਹੜੀ ਹੈ ਸ਼ਿਫਟ ਹੋ ਸਕਦੀ ਹੈ। 1.4 ਡਾਇਗ੍ਰਾਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਏ ਅਤੇ ਬੀ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਹੈ। ਜੇ ਅਸੀਂ ਇਨਪੁੱਟ ਦਾ ਜ਼ਿਆਦਾ ਯੂਜ ਕਰੀਏ, ਰਿਸੋਰਸਿਸ ਨੂੰ ਜ਼ਿਆਦਾ ਯੂਜ ਕਰੀਏ, ਕੈਪੀਟਲ ਅਤੇ ਟੈਕਨੋਲੋਜੀ ਨੂੰ ਜ਼ਿਆਦਾ ਯੂਜ ਕਰੀਏ, ਉੱਚ ਕਿਸਮ ਦੀ ਟੈਕਨੋਲੋਜੀ ਨੂੰ ਅਸੀਂ ਯੂਜ ਕਰੀਏ ਜਾਂ ਟੈਕਨੋਲੋਜੀ ਨੂੰ ਜ਼ਿਆਦਾ ਯੂਜ ਕਰੀਏ, ਮਤਲਬ ਮਸ਼ੀਨਾਂ ਦਾ ਜ਼ਿਆਦਾ ਯੂਜ ਕਰੀਏ, ਤਾਂ ਉਸ ਹਾਲਤ ਦੇ ਵਿੱਚ ਇਹ ਜਿਹੜੀ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਜਿਹੜੀ AB ਹੈ ਇਹ ਸ਼ਿਫਟ ਹੋ ਕੇ A1 B1 ਜਿਹੜੀ ਹੈ ਸ਼ਿਫਟ ਹੋ ਜਾਏਗੀ ਰਾਈਟ ਹੈਂਡ ਅਪਰ ਡਾਇਰੈਕਸ਼ਨ 'ਚ, ਰਾਈਟ ਹੈਂਡ ਸਾਈਡ ਦੇ ਉੱਤੇ, ਤਾਂ ਇਹ ਸ਼ੋਅ ਕਰੇਗੀ ਕਿ ਇਕੋਨਮੀ ਦੇ ਵਿੱਚ ਜਿਹੜੀ ਗਰੋਥ ਜਿਹੜੀ ਹੈ ਜ਼ਿਆਦਾ ਹੋ ਰਹੀ ਹੈ। ਪਹਿਲਾਂ ਦੇ ਨਾਲੋਂ ਏ ਵਸਤੂ ਦਾ ਵੀ ਉਤਪਾਦਨ ਜ਼ਿਆਦਾ ਹੋ ਰਿਹਾ ਹੈ ਅਤੇ ਬੀ ਵਸਤੂ ਦਾ ਉਤਪਾਦਨ ਵੀ ਜ਼ਿਆਦਾ ਹੋ ਰਿਹਾ ਹੈ। ਅਤੇ ਜੇ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਡਾਊਨਵਰਡ ਡਾਇਰੈਕਸ਼ਨ 'ਚ ਇਨਵਰਡ ਡਾਇਰੈਕਸ਼ਨ 'ਚ ਸ਼ਿਫਟ ਹੁੰਦੀ ਹੈ, ਤਾਂ ਉਸ ਹਾਲਤ ਦੇ ਵਿੱਚ ਇਹ ਹੈ ਕਿ ਉਤਪਾਦਨ ਜਿਹੜਾ ਹੈ ਪਹਿਲਾਂ ਦੇ ਨਾਲੋਂ ਘੱਟ ਗਿਆ। ਤਾਂ ਇਹ ਜੇ ਕਿਸੇ ਕੰਟਰੀ ਦੇ ਵਿੱਚ ਯੁੱਧ ਹੋ ਜਾਵੇ ਜਾਂ ਕੋਈ ਮੁਸੀਬਤ ਨੈਚੁਰਲ ਕੋਈ ਕੁਦਰਤੀ ਵਿਪੱਤੀ ਆ ਜਾਵੇ, ਹੜ੍ਹ ਆ ਜਾਵੇ, ਫਲੱਡ ਆ ਜਾਵੇ ਜਾਂ ਸੁੱਕਾ ਪੈ ਜਾਵੇ ਜਾਂ ਅਰਥਕੁਇਕ ਆ ਜਾਵੇ, ਤਬਾਹੀ ਹੋ ਜਾਵੇ, ਤਾਂ ਉਸ ਹਾਲਤ ਦੇ ਵਿੱਚ ਉਸ ਕੰਟਰੀ ਦੇ ਵਿੱਚ ਜਿਹੜੇ ਰਿਸੋਰਸਿਸ ਜਿਹੜੇ ਨੇ ਘੱਟ ਜਾਂਦੇ ਨੇ
ਅਤੇ ਉਤਪਾਦਨ ਜਿਹੜਾ ਹੈ ਉਹ ਘੱਟ ਜਾਂਦਾ ਹੈ ਅਤੇ ਉਸ ਹਾਲਤ ਦੇ ਵਿੱਚ ਜਿਹੜੀ ਪ੍ਰੋਡਕਸ਼ਨ ਫੈਸਿਲਿਟੀ ਕਰਵ ਹੈ 1.5 ਡਾਇਗ੍ਰਾਮ ਜਿਸ ਤਰ੍ਹਾਂ ਸ਼ੋਅ ਕੀਤੀ ਹੋਈ ਹੈ ਉਹ ਇਨਵਰਟ ਡਾਇਰੈਕਸ਼ਨ 'ਚ ਕੀ ਕਰ ਜਾਂਦੀ ਹੈ ਸ਼ਿਫਟ ਕਰ ਜਾਂਦੀ ਹੈ। ਹੁਣ ਨੈਕਸਟ ਜਿਹੜਾ ਕਨਸੈਪਟ ਹੈ ਐਲੋਕੇਸ਼ਨ ਆਫ ਰਿਸੋਰਸਿਸ, ਐਲੋਕੇਸ਼ਨ ਆਫ ਰਿਸੋਰਸਿਸ ਜਿਹੜੀ ਹੈ ਰਿਸੋਰਸਿਸ ਇਨ ਏ ਮਿਕਸਡ ਇਕੋਨਮੀ, ਤਿੰਨ ਤਰ੍ਹਾਂ ਦੀਆਂ ਅਰਥਵਿਵਸਥਾਵਾਂ ਹੁੰਦੀਆਂ ਨੇ, ਇੱਕ ਪੂੰਜੀਵਾਦੀ ਅਰਥਵਿਵਸਥਾ, ਇੱਕ ਸਮਾਜਵਾਦੀ ਅਰਥਵਿਵਸਥਾ, ਇੱਕ ਮਿਸ਼ਰਤ ਅਰਥਵਿਵਸਥਾ। ਜਿਹੜੀ ਪੂੰਜੀਵਾਦੀ ਅਰਥਵਿਵਸਥਾ ਹੈ ਇਸਦੇ ਵਿੱਚ ਸਾਰਿਆਂ ਦੀ ਜਿਹੜੀ ਮਲਕੀਅਤ ਹੈ, ਸਾਰਿਆਂ ਦੀ ਜਿਹੜੀ ਓਨਰਸ਼ਿਪ ਹੈ ਉਹ ਨਿੱਜੀ ਹੱਥਾਂ ਦੇ ਵਿੱਚ ਹੁੰਦੀ ਹੈ, ਤਾਂ ਜਿਹੜੇ ਵੀ ਫੈਸਲੇ ਉਤਪਾਦਨ ਦੇ ਸੰਬੰਧੀ ਕਰਨੇ ਹੁੰਦੇ ਹੈ, ਵਟ ਟੂ ਪ੍ਰੋਡਿਊਸ, ਹਾਊ ਟੂ ਪ੍ਰੋਡਿਊਸ, ਫੋਰ ਹੂਮ ਟੂ ਪ੍ਰੋਡਿਊਸ, ਵਿਚ ਟੈਕਨੋਲੋਜੀ ਟੂ ਯੂਜ, ਹਾਊ ਟੂ ਡਿਸਟ੍ਰੀਬਿਊਟ ਇਟ, ਤਾਂ ਫੋਰ ਹੂਮ ਟੂ ਪ੍ਰੋਡਿਊਸ, ਇਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਦਾ ਜਿਹੜਾ ਸੋਲਿਊਸ਼ਨ ਹੈ ਇਹ ਜਿਹੜੀ ਹੈ ਨਿੱਜੀ ਹੱਥਾਂ ਦੇ ਵਿੱਚ ਹੁੰਦਾ ਹੈ। ਤਾਂ ਜਿਹੜੇ ਨਿੱਜੀ ਉੱਦਮੀ ਨੇ ਉਹਨਾਂ ਦਾ ਮੁੱਖ ਮਕਸਦ ਜਿਹੜਾ ਹੈ ਓਬਜੈਕਟਿਵ ਹੁੰਦਾ, ਉਹ ਲਾਭ ਪ੍ਰਾਪਤ ਕਰਨਾ ਹੁੰਦਾ, ਲੋਕਾਂ ਦਾ ਵੈਲਫੇਅਰ ਕਰਨਾ ਨਹੀਂ ਹੁੰਦਾ। ਇਸ ਤਰ੍ਹਾਂ ਦੀ ਅਰਥਵਿਵਸਥਾ ਵਿੱਚ ਜਿਹੜੀ ਵਸਤੂ ਦੀ ਕੀਮਤਾਂ ਨੇ ਉਹ ਜਿਹੜੀਆਂ ਨੇ ਮਾਰਕੀਟ ਫੋਰਸਿਸ ਰਾਹੀਂ, ਮਤਲਬ ਡਿਮਾਂਡ ਐਂਡ ਸਪਲਾਈ ਫੋਰਸਿਸ ਰਾਹੀਂ ਕੀਮਤਾਂ ਜਿਹੜੀਆਂ ਨੇ ਨਿਸ਼ਚਿਤ ਹੁੰਦੀਆਂ। ਤਾਂ ਸਰਕਾਰ ਦਾ ਜਿਹੜਾ ਰੋਲ ਹੈ, ਸਰਕਾਰ ਦਾ ਜਿਹੜਾ ਮਹੱਤਵ ਹੈ ਉਹ ਮਿਨੀਮਮ ਹੁੰਦਾ। ਮੁੱਖ ਜਿਹੜੇ ਫੈਸਲੇ ਨੇ ਉਹ ਨਿੱਜੀ ਹੱਥਾਂ ਵਿੱਚ ਹੁੰਦੇ, ਇਹਨੂੰ ਅਸੀਂ ਕਹਿੰਦੇ ਹਾਂ ਪੂੰਜੀਵਾਦੀ ਅਰਥਵਿਵਸਥਾ। ਜਿਸ ਤਰ੍ਹਾਂ ਕਿ ਅਮਰੀਕਾ ਹੈ, ਇੰਗਲੈਂਡ ਹੈ, ਤਾਂ ਇਹ ਦੇਸ਼ ਜਿਹੜੇ ਨੇ ਯੂਰੋਪੀਅਨ ਕੰਟਰੀਜ਼ ਨੇ। ਇਸ ਤੋਂ ਇਲਾਵਾ ਦੂਸਰੀ ਅਰਥਵਿਵਸਥਾ ਜਿਹਨੂੰ ਅਸੀਂ ਸਮਾਜਵਾਦੀ ਜਾਂ ਅਸੀਂ ਕੌਮਨਿਸਟ ਕੰਟਰੀਜ਼ ਵੀ ਕਹਿ ਦਿੰਦੇ ਹਾਂ, ਜਿਹਨਾਂ ਦੇ ਵਿੱਚ ਸਾਰਿਆਂ ਦੀ ਮਲਕੀਅਤ ਜਿਹੜੀ ਹੈ ਉਹ ਗੌਰਮੈਂਟ ਦੇ ਕੋਲ ਹੁੰਦੀ ਹੈ, ਪਬਲਿਕ ਸੈਕਟਰ ਦੇ ਕੋਲ ਹੁੰਦੀ ਹੈ। ਜਿੰਨੇ ਵੀ ਫੈਸਲੇ ਨੇ, ਮੁੱਖ ਫੈਸਲੇ ਉਹ ਸਰਕਾਰ ਲੈਂਦੀ ਹੈ, ਨਿੱਜੀ ਹੱਥਾਂ ਦੇ ਵਿੱਚ ਨਹੀਂ ਹੁੰਦੀ। ਵਸਤੂਆਂ ਦੀ ਕੀਮਤ, ਸਾਧਨਾਂ ਦੀ ਜਿਹੜੀ ਕੀਮਤ ਹੈ ਉਹ ਜਿਹੜੀ ਹੈ ਸਰਕਾਰ ਨਿਸ਼ਚਿਤ ਕਰਦੀ ਹੈ। ਤਾਂ ਜਿੰਨੇ ਵੀ ਫੈਸਲੇ ਲੈ ਹੁੰਦੇ ਹੈ ਉਤਪਾਦਨ ਸੰਬੰਧੀ, ਕੀਮਤਾਂ ਸੰਬੰਧੀ, ਉਹ ਸਰਕਾਰ ਲੈਂਦੀ ਹੈ। ਇਸ ਨੂੰ ਅਸੀਂ ਕਹਿੰਦੇ ਹਾਂ ਸੋਸ਼ਲਿਸਟ ਇਕੋਨਮੀ ਜਾਂ ਅਸੀਂ ਕੌਮਨਿਸਟ ਇਕੋਨਮੀ ਵੀ ਕਹਿ ਦਿੰਦੇ ਹਾਂ। ਜਿਸ ਤਰ੍ਹਾਂ ਕਿ ਰਸ਼ੀਆ ਦੂਸਰੀ ਤੀਸਰੀ ਤਰ੍ਹਾਂ ਦੀ ਇਕੋਨਮੀ ਹੁੰਦੀ ਹੈ, ਜਿਹਦੇ ਵਿੱਚ ਅਸੀਂ ਪਬਲਿਕ ਸੈਕਟਰ ਅਤੇ ਪ੍ਰਾਈਵੇਟ ਸੈਕਟਰ ਦੋਨਾਂ ਦਾ ਮਿਸ਼ਨ ਯੂਜ ਕਰਦੇ ਹਾਂ। ਪਬਲਿਕ ਸੈਕਟਰ ਅਤੇ ਪ੍ਰਾਈਵੇਟ ਸੈਕਟਰ ਦੋਨਾਂ ਦਾ ਅਸੀਂ ਲਾਭ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਜਿਸ ਤਰ੍ਹਾਂ ਕਿ ਇੰਡੀਆ ਦੇ ਵਿੱਚ, ਇੰਡੀਆ ਦੇ ਵਿੱਚ ਕੁਛ ਸਾਧਨਾਂ ਦੀ ਮਲਕੀਅਤ ਨਿੱਜੀ ਹੱਥਾਂ ਦੇ ਵਿੱਚ, ਕੁਛ ਸਾਧਨਾਂ ਦੀ ਮਲਕੀਅਤ ਜਿਹੜੀ ਹੈ ਉਹ ਪਬਲਿਕ ਸੈਕਟਰ ਦੇ ਅੰਦਰ ਹੁੰਦੀ ਹੈ, ਅਤੇ ਕੁਛ ਵਸਤੂਆਂ ਦੀ ਕੀਮਤ ਜਿਹੜੀ ਹੈ ਉਹ ਡਿਮਾਂਡ ਐਂਡ ਸਪਲਾਈ ਫੋਰਸਿਸ ਰਾਹੀਂ ਹੁੰਦੀ ਹੈ। ਕੁਛ ਵਸਤੂਆਂ ਦੀ ਕੀਮਤ ਜਾਂ ਸੇਵਾਵਾਂ ਦੀ ਕੀਮਤ ਜਿਹੜੀ ਹੈ ਸਰਕਾਰ ਲੈਂਦੀ ਹੈ। ਜਿਸ ਤਰ੍ਹਾਂ ਰੇਲਵੇ ਦੇ ਫੇਅਰ ਜਿਹੜੇ ਨੇ ਜਾਂ ਬੱਸਾਂ ਦੇ ਕਿਰਾਏ ਜਿਹੜੇ ਨੇ ਉਹ ਗੌਰਮੈਂਟ ਦੁਆਰਾ ਲਏ ਜਾਂਦੇ ਆ। ਤਾਂ ਇਸੇ ਤਰ੍ਹਾਂ ਜਿਹੜੀਆਂ ਰੋਜ਼ਾਨਾ ਜ਼ਰੂਰਤਾਂ ਨੂੰ ਪੂਰਾ ਕਰਨ ਦੀਆਂ ਜਿਹੜੀਆਂ ਵਸਤੂਆਂ ਨੇ ਉਹਨਾਂ ਦੀ ਕੀਮਤ ਜਿਹੜੀ ਹੈ ਉਹ ਡਿਮਾਂਡ ਐਂਡ ਸਪਲਾਈ ਫੋਰਸਿਸ ਰਾਹੀਂ ਨਿੱਜੀ ਜਿਹੜੇ ਉੱਦਮੀ ਨੇ ਉਹ ਕਰਦੇ ਨੇ। ਤਾਂ ਇਸ ਤਰ੍ਹਾਂ ਜਿਹੜੀ ਮਿਕਸ ਇਕੋਨਮੀ ਦੇ ਵਿੱਚ ਅਸੀਂ ਪਬਲਿਕ ਸੈਕਟਰ ਅਤੇ ਪ੍ਰਾਈਵੇਟ ਸੈਕਟਰ ਦੋਨਾਂ ਦੇ ਜਿਹੜੇ ਬੈਨੀਫਿਟ ਜਿਹੜੇ ਨੇ ਯੂਜ ਕਰਨ ਦੀ ਕੋਸ਼ਿਸ਼ ਕਰਦੇ। ਲੇਕਿਨ ਅੱਜ ਕੱਲ੍ਹ ਚਾਹੇ ਕੋਈ ਵੀ ਇਕੋਨਮੀ ਹੋਵੇ, ਚਾਹੇ ਡਿਵੈਲਪਡ ਇਕੋਨਮੀ ਹੈ, ਚਾਹੇ ਅੰਡਰ ਡਿਵੈਲਪਡ ਇਕੋਨਮੀ ਹੈ, ਡਿਗਰੀ ਦਾ ਫਰਕ ਹੋ ਸਕਦਾ ਹੈ,
ਲੇਕਿਨ ਦੋਨੋਂ ਤਰ੍ਹਾਂ ਦੀਆਂ ਇਕਨੋਮੀਜ਼, ਮਤਲਬ ਕਿ ਪਬਲਿਕ ਸੈਕਟਰ ਅਤੇ ਪ੍ਰਾਈਵੇਟ ਸੈਕਟਰ, ਦੋਨਾਂ ਤਰ੍ਹਾਂ ਦੇ ਸੈਕਟਰਸ ਨੂੰ ਦੇ ਬੈਨੀਫਿਟ ਨੂੰ ਲੈਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਤਾਂ ਹੁਣ ਜਿਹੜੀ ਹੈ ਨੈਕਸਟ ਜਿਹੜਾ ਕਨਸੈਪਟ ਹੈ, ਦੈਟ ਇਜ਼ ਦਾ ਇਕਨੋਮਿਕ ਮੈਥੋਲੋਜੀ ਐਂਡ ਇਕਨੋਮਿਕ ਲਾਸ। ਤਾਂ ਜਿਹੜੀ ਮੈਥੋਲੋਜੀ ਹੈ, ਜਿਹੜੀ ਵਿਧੀਆਂ ਨੇ, ਜਿਹੜੇ ਆਰਥਿਕ ਨਿਯਮ ਨੇ, ਉਹ ਕਿਵੇਂ ਬਣਾਏ ਜਾਣ, ਇਹਨਾਂ ਦੇ ਬਾਰੇ ਅਸੀਂ ਦੇਖਣਾ ਹੁੰਦਾ ਹੈ। ਇਹ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਇੰਡਕਟਿਵ ਐਂਡ ਡਿਡਕਟਿਵ ਰੀਜਨਿੰਗ। ਇੰਡਕਟਿਵ ਜਿਹੜਾ ਹੈ, ਅਸੀਂ ਜਿਹੜਾ ਹੈ ਜਨਰਲ ਤੋਂ ਸਪੈਸਿਫਿਕ ਪਹੁੰਚਦੇ ਨੇ, ਅਤੇ ਇੱਕ ਜਿਹੜਾ ਹੈ ਸਪੈਸਿਫਿਕ ਟੂ ਜਨਰਲ ਹੋ ਜਾਂਦਾ। ਜਿਸ ਤਰ੍ਹਾਂ ਲਾਅ ਆਫ ਡਿਮਾਂਡ ਹੈ, ਲਾਅ ਆਫ ਡਿਮਾਂਡ ਜਿਹੜਾ ਹੈ ਦੇ ਵਿੱਚ ਅਸੀਂ ਡਿਸਕਸ ਕਰਦੇ ਹਾਂ ਕਿ ਵਸਤੂ ਦੀ ਬਾਕੀ ਗੱਲਾਂ ਸਥਿਰ ਰਹਿਣ 'ਤੇ ਜਦੋਂ ਕੀਮਤ ਘੱਟ ਰਹੀ ਹੈ ਤਾਂ ਮੰਗ ਵੱਧ ਰਹੀ ਹੈ, ਅਤੇ ਕੀਮਤ ਵਧਣ ਦੇ ਨਾਲ ਜਿਹੜੀ ਮੰਗ ਕੀ ਹੈ ਉਹ ਘੱਟ ਜਾਂਦੀ। ਤਾਂ ਇਹ ਹੋ ਗਿਆ ਲਾਅ ਆਫ ਡਿਮਾਂਡ। ਜਦੋਂ ਅਸੀਂ ਇਸ ਨੂੰ ਇੱਕ ਲਾਅ ਆਫ ਡਿਮਾਂਡ ਨੂੰ ਅਸੀਂ ਸਪੈਸਿਫਿਕ ਤੇ ਪਹੁੰਚ ਜਾਂਦੇ ਹਾਂ, ਮਤਲਬ ਕਿ ਇੰਡਕਟਿਵ, ਮਤਲਬ ਕਿ ਜਨਰਲ ਤੋਂ ਸਪੈਸਿਫਿਕ ਪਹੁੰਚ ਜਾਂਦੇ ਹਾਂ, ਅਸੀਂ ਕਿਸੇ ਖਾਸ ਵਸਤੂ ਤੇ ਅਸੀਂ ਉਸ ਨੂੰ ਲਾਗੂ ਕਰੀਏ ਕਿ ਮੰਨ ਲਓ ਕੰਪਿਊਟਰ ਹੈ, ਕੰਪਿਊਟਰ ਦੀ ਕੀਮਤ ਵਧਣ ਦੇ ਨਾਲ ਉਸਦੀ ਮੰਗ ਤੇ ਮੰਗ ਘਟਦੀ ਹੈ ਜਾਂ ਨਹੀਂ ਘਟਦੀ, ਤਾਂ ਦੈਟ ਇਜ਼ ਨੋਨ ਐਜ਼ ਦਾ ਇੰਡਕਟਿਵ। ਜਦੋਂ ਅਸੀਂ ਡਿਡਕਟਿਵ ਤੋਂ, ਡਿਡਕਟਿਵ ਰੀਜਨਿੰਗ ਦਾ ਮਤਲਬ ਜਦੋਂ ਅਸੀਂ ਸਪੈਸਿਫਿਕ ਤੋਂ ਜਨਰਲ ਤੇ ਪਹੁੰਚ ਜਾਂਦੇ, ਕੋਈ ਨਿਯਮ ਅਸੀਂ ਬਣਾ ਲੈਂਦੇ, ਕੋਈ ਅਸੀਂ ਲਾਗੂ ਵਸਤੂ ਤੇ ਲਾਗੂ ਕਰਦੇ ਹਾਂ, ਅਤੇ ਵਸਤੂ ਤੇ ਲਾਗੂ ਕਰਕੇ ਫਿਰ ਅਸੀਂ ਕੀ ਕਰਦੇ ਹਾਂ, ਡਾਟਾ ਕਲੈਕਟ ਕਰਦੇ ਹਾਂ, ਅਤੇ ਹਾਈਪੋਥੀਸਿਸ ਜਿਹੜੀ ਹੈ, ਪਰਿਕਲਪਨਾ ਅਸੀਂ ਬਣਾਉਂਦੇ ਹਾਂ, ਅਤੇ ਕੁਝ ਅਜੰਪਸ਼ਨਸ ਦੇ ਆਧਾਰ ਤੇ, ਕੁਝ ਮਾਨਤਾਵਾਂ ਦੇ ਆਧਾਰ ਤੇ ਅਸੀਂ ਦੇਖਦੇ ਹਾਂ ਕਿ ਕੀ ਇਹ ਨਿਯਮ ਜਿਹੜਾ ਹੈ, ਜਿਹੜਾ ਕਿ ਸਪੈਸਿਫਿਕ ਵਸਤੂ ਤੇ ਲਾਗੂ ਹੋ ਰਿਹਾ ਹੈ, ਕੀ ਇਹ ਆਮ ਵਸਤੂਆਂ ਤੇ ਵੀ ਲਾਗੂ ਹੋ ਰਿਹਾ ਹੈ ਜਾਂ ਨਹੀਂ ਹੋ ਰਿਹਾ। ਤਾਂ ਅਸੀਂ ਡਿਡਕਟਿਵ ਤੋਂ ਜਿਹੜਾ ਹੈ, ਮਤਲਬ ਸਪੈਸਿਫਿਕ ਤੋਂ ਕੀ ਕਰ ਦਿੰਦੇ ਹਾਂ, ਜਨਰਲ ਤੇ ਅਸੀਂ ਪਹੁੰਚ ਜਾਂਦੇ। ਤਾਂ ਨੈਕਸਟ ਜਿਹੜਾ ਕਨਸੈਪਟ ਹੈ, ਦੈਟ ਇਜ਼ ਦਾ ਇਕੁਲੀਬ੍ਰੀਅਮ। ਇਕੁਲੀਬ੍ਰੀਅਮ ਜਿਹੜਾ ਹੈ, ਇਸ ਜਿਸ ਨੂੰ ਅਸੀਂ ਹਿੰਦੀ ਪੰਜਾਬੀ ਚ ਸੰਤੁਲਨ ਕਹਿ ਦਿੰਦੇ ਹਾਂ, ਜਿਸ ਨੂੰ ਅਸੀਂ ਕਹਿ ਦਿੰਦੇ ਹਾਂ ਸਟੇਬਿਲਿਟੀ। ਜਦੋਂ ਜਿਹੜੀਆਂ ਡਿਮਾਂਡ ਐਂਡ ਸਪਲਾਈ ਦੀਆਂ ਟੈਂਪਰੇਰੀ ਫੋਰਸਿਸ ਜਿਹੜੀਆਂ ਨੇ, ਅਸਥਾਈ ਜਿਹੜੀ ਸ਼ਕਤੀਆਂ ਨੇ, ਉਹ ਪੂਰੀ ਤਰ੍ਹਾਂ ਰੈਸਟ ਤੇ ਆ ਜਾਂਦੀਆਂ ਨੇ, ਸਥਿਰਤਾ ਤੇ ਆ ਜਾਂਦੀਆਂ ਨੇ, ਜਦੋਂ ਉਹਦੇ ਵਿੱਚ ਕੋਈ ਚੇਂਜ ਨਹੀਂ ਹੋ ਰਹੀ ਹੁੰਦੀ ਜਾਂ ਚੇਂਜ ਦੀ ਕੋਈ ਸੰਭਾਵਨਾ ਨਹੀਂ ਹੁੰਦੀ, ਜਾਂ ਜਦੋਂ ਆਪਣੇ ਹਾਲਤ ਦੇ ਵਿੱਚ ਦੀ ਬੈਸਟ ਅਸੀਂ ਸਮਝਦੇ ਹਾਂ, ਤਾਂ ਉਹਦੇ ਵਿੱਚ ਕੋਈ ਚੇਂਜ ਨਾ ਕਰਨਾ ਚਾਹੀਏ, ਤਾਂ ਉਸਨੂੰ ਅਸੀਂ ਕਹਿ ਦਿੰਦੇ ਹਾਂ ਇਕੁਲੀਬ੍ਰੀਅਮ। ਇਕੁਲੀਬ੍ਰੀਅਮ ਜਿਹੜਾ ਹੈ, ਇਹ ਪਾਰਸ਼ਲ ਵੀ ਹੋ ਸਕਦਾ ਹੈ, ਜਨਰਲ ਵੀ ਹੋ ਸਕਦਾ ਹੈ। ਜੋ ਪਾਰਸ਼ਲ ਕੀ ਹੁੰਦਾ ਹੈ, ਜਦੋਂ ਅਸੀਂ ਇੱਕ ਸੈਕਟਰ ਦੇ ਵਿੱਚ ਜਾਂ ਇਕੋਨਮੀ ਦੇ ਇੱਕ ਪਾਰਟ ਦੇ ਵਿੱਚ ਅਸੀਂ ਸੰਤੁਲਨ ਨੂੰ ਅਸੀਂ ਦੇਖੀਏ, ਅਤੇ ਬਾਕੀਆਂ ਦੇ ਵਿੱਚ ਸੰਤੁਲਨ ਨਾ ਹੋਵੇ, ਬਾਕੀ ਇਕੋਨਮੀ ਦੇ ਵਿੱਚ ਸੰਤੁਲਨ ਨਾ ਹੋਵੇ, ਤਾਂ ਇਸ ਨੂੰ ਅਸੀਂ ਪਾਰਸ਼ੀਅਲ ਜਾਂ ਆਂਸ਼ਿਕ ਸੰਤੁਲਨ ਜਿਹੜਾ ਹੈ ਕਹਿ ਦਿੰਦੇ ਹਾਂ। ਜਦੋਂ ਸੰਤੁਲਨ ਨੂੰ ਅਸੀਂ ਪੂਰੀ ਇਕੋਨਮੀ ਦੇ ਵਿੱਚ ਦੇਖੀਏ, ਪੂਰੇ ਸੈਕਟਰ ਦੇ ਵਿੱਚ ਦੇਖੀਏ, ਸਾਰੀਆਂ ਜਿਹੜੀਆਂ ਸੈਕਸ਼ਨ ਦੇ ਉੱਤੇ ਸੋਸਾਇਟੀ ਦੇ ਵਿੱਚ ਅਸੀਂ ਦੇਖੀਏ, ਤਾਂ ਪੂਰੀ ਸਮੁੱਚੀ ਅਰਥਵਿਵਸਥਾ ਦੇ ਵਿੱਚ ਅਸੀਂ ਸੰਤੁਲਨ ਨੂੰ ਜਨਰਲ ਇਕੁਲੀਬ੍ਰੀਅਮ ਦੀ ਗੱਲ ਕਰੀਏ, ਤਾਂ ਅਸੀਂ ਇਸ ਨੂੰ ਕਹਿ ਦਿੰਦੇ ਹਾਂ ਜਨਰਲ ਇਕੁਲੀਬ੍ਰੀਅਮ। ਤਾਂ ਇਹ ਜਿਹੜਾ ਇਕੁਲੀਬ੍ਰੀਅਮ ਹੈ, ਜਨਰਲ ਵੀ ਹੋ ਸਕਦਾ ਹੈ ਅਤੇ ਪਾਰਸ਼ਲ ਵੀ ਹੋ ਸਕਦਾ। ਨੈਕਸਟ ਜਿਹੜਾ ਹੈ ਕਨਸੈਪਟ ਹੈ, ਦੈਟ ਇਜ਼ ਦਾ
ਪੋਜੀਟਿਵ ਐਂਡ ਨੋਰਮੇਟਿਵ ਸਾਇੰਸ। ਤਾਂ ਇਸ ਕੰਸੈਪਟ ਨੂੰ ਰੋਬਿਨਸ, ਫਰੀਡਮੈਨ, ਇਹਨਾਂ ਰੋਬਿਨਸ ਅਤੇ ਫਰੀਡਮੈਨ ਦੇ ਮੁਤਾਬਕ ਇਕਨੋਮਿਕਸ ਜਿਹੜਾ ਹੈ ਸਿਰਫ ਇੱਕ ਪੋਜੀਟਿਵ ਸਾਇੰਸ ਹੈ। ਲੇਕਿਨ ਦੂਸਰੇ ਪਾਸੇ ਮਾਰਸ਼ਲ, ਪਿਗੂ, ਹਾਰਟਰੇ, ਇਹ ਇਹਨਾਂ ਦੇ ਮੁਤਾਬਕ ਜਿਹੜਾ ਇਕਨੋਮਿਕਸ ਹੈ ਪੋਜੀਟਿਵ ਸਾਇੰਸ ਵੀ ਹੈ ਅਤੇ ਨੋਰਮੇਟਿਵ ਸਾਇੰਸ ਵੀ ਹੈ। ਤਾਂ ਪੋਜੀਟਿਵ ਸਾਇੰਸ ਨੂੰ ਅਸੀਂ ਧਨਾਤਮਕ ਅਰਥ ਵਿਵਸਥਾ ਕਹਿ ਦਿੰਦੇ ਹਾਂ, ਅਰਥਸ਼ਾਸਤਰ ਕਹਿ ਦਿੰਦੇ ਹਾਂ, ਅਤੇ ਨੋਰਮੇਟਿਵ ਸਾਇੰਸ ਨੂੰ ਅਸੀਂ ਆਦਰਸ਼ ਅਰਥਸ਼ਾਸਤਰ ਜਿਹੜਾ ਹੈ ਕਹਿ ਦਿੰਦੇ ਹਾਂ। ਤਾਂ ਜਿਹੜਾ ਪੋਜੀਟਿਵ ਅਰਥਸ਼ਾਸਤਰ ਹੈ ਇਹ ਕੀ ਕਹਿੰਦਾ ਹੈ, ਜਿਹੜੇ ਐਮੀਨੈਂਟ ਇਕੋਨੋਮਿਸਟ ਨੇ ਜਿਸ ਤਰ੍ਹਾਂ ਕਿ ਮਿਲਟਨ ਫਰੀਡਮੈਨ ਹੈ, ਲੋਰਡ ਰੋਬਿਨਸ, ਉਹਨਾਂ ਦੇ ਮੁਤਾਬਕ ਅਰਥਸ਼ਾਸਤਰ ਜਿਹੜਾ ਹੈ ਇੱਕ ਧਨਾਤਮਕ ਅਰਥ ਵਿਵਸਥਾ ਹੈ, ਅਰਥਸ਼ਾਸਤਰ ਹੈ। ਉਹਨਾਂ ਦੇ ਮੁਤਾਬਕ ਅਰਥਸ਼ਾਸਤਰ ਜਿਹੜਾ ਹੈ ਜੋ ਐਕਚੁਅਲੀ ਹੋ ਰਿਹਾ, ਫੈਕਟਸ ਐਂਡ ਫਿਗਰ, ਜੋ ਵਾਸਤਵਿਕਤਾ ਦੇ ਵਿੱਚ ਹੋ ਰਿਹਾ, ਜਦੋਂ ਅਰਥਸ਼ਾਸਤਰ ਦੇ ਵਿੱਚ ਅਸੀਂ ਉਸਦਾ ਵਿਆਖਿਆ ਕਰਦੇ ਹਾਂ, ਉਸਦਾ ਜ਼ਿਕਰ ਕਰਦੇ ਹਾਂ, ਤਾਂ ਇਸ ਨੂੰ ਅਸੀਂ ਧਨਾਤਮਕ ਅਰਥ ਵਿਵਸਥਾ, ਅਰਥਸ਼ਾਸਤਰ ਜਿਹੜਾ ਹੈ ਕਹਿ ਦਿੰਦੇ ਹਾਂ। ਤਾਂ ਜਦੋਂ ਅਸੀਂ ਇਸ ਦੀ ਗੱਲ ਕਰੀਏ ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ, ਜਿਸ ਤਰ੍ਹਾਂ ਕਿ ਇੱਕ ਅਰਥ ਵਿਵਸਥਾ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ, ਇਨਫਲੇਸ਼ਨ, ਕੀਮਤਾਂ ਬਹੁਤ ਜ਼ਿਆਦਾ ਨੇ, ਪਾਵਰਟੀ ਬਹੁਤ ਜ਼ਿਆਦਾ ਹੈ, ਇਨਇਕੁਐਲਿਟੀ ਬਹੁਤ ਜ਼ਿਆਦਾ ਹੈ, ਭੁੱਖਮਰੀ ਜ਼ਿਆਦਾ ਹੈ, ਜਾਂ ਐਵੇਂ ਕਹਿ ਲਓ ਕਿ ਇਨਫਰਾਸਟ੍ਰਕਚਰ ਫੈਸਿਲਿਟੀ ਜਿਹੜੀਆਂ ਨੇ ਉਹ ਘੱਟ ਨੇ, ਅਤੇ ਵਿਕਾਸ ਦੀ ਦਰ ਜਿਹੜੀ ਹੈ ਉਹ ਘੱਟ ਹੈ। ਤਾਂ ਜਦੋਂ ਇਹ ਹੋ ਰਿਹਾ, ਇਹ ਤਾਂ ਫੈਕਟਸ ਐਂਡ ਫਿਗਰਸ ਨੇ, ਜੇ ਇਸ ਤਰ੍ਹਾਂ ਐਕਸਪਲੇਨ ਕਰੀਏ, ਜੇ ਅਸੀਂ ਇਹ ਕਹੀਏ ਵੀ ਇਹ ਬੇਰੁਜ਼ਗਾਰੀ ਨਹੀਂ ਹੋਣੀ ਚਾਹੀਦੀ, ਵੱਧ ਰਹੀ ਕੀਮਤਾਂ ਜਿਹੜੀਆਂ ਨੇ ਨਹੀਂ ਹੋਣੀਆਂ ਚਾਹੀਦੀਆਂ, ਕੀਮਤਾਂ ਨੂੰ ਕੰਟਰੋਲ ਕਰਨਾ ਚਾਹੀਦਾ, ਜਾਂ ਗਰੀਬੀ ਜਿਹੜੀ ਹੈ ਦੂਰ ਹੋਣੀ ਚਾਹੀਦੀ ਹੈ, ਜਾਂ ਅਸਮਾਨਤਾ ਜਿਹੜੀ ਹੈ ਗਰੀਬਾਂ ਅਤੇ ਅਮੀਰਾਂ ਵਿੱਚ ਜਿਹੜਾ ਅੰਤਰ ਹੈ ਘੱਟ ਹੋਣਾ ਚਾਹੀਦਾ, ਜਾਂ ਜਿਹੜੀ ਵਿਕਾਸ ਦੀ ਦਰ ਘੱਟ ਹੈ ਇਸ ਨੂੰ ਤੇਜ਼ ਕਰਨਾ ਚਾਹੀਦਾ, ਜਦੋਂ ਅਸੀਂ ਇਸ ਦੀ ਗੱਲ ਡਿਸਕਸ ਕਰੀਏ ਤਾਂ ਇਸ ਨੂੰ ਅਸੀਂ ਕਹਿੰਦੇ ਹਾਂ ਨੋਰਮੇਟਿਵ ਇਕਨੋਮਿਕਸ, ਤਾਂ ਇਹਨੂੰ ਕਹਿੰਦੇ ਹਾਂ ਅਸੀਂ ਆਦਰਸ਼ ਅਰਥਸ਼ਾਸਤਰ। ਹੁਣ ਅਸੀਂ ਡਿਸਕਸ ਕਰਦੇ ਹਾਂ ਕਿ ਮਾਈਕਰੋ ਇਕਨੋਮਿਕਸ ਕੀ ਹੁੰਦਾ ਹੈ ਅਤੇ ਮੈਕਰੋ ਇਕਨੋਮਿਕਸ। ਮਾਈਕਰੋ, ਇਨਫੈਕਟ ਇਹ ਜਿਹੜਾ ਮਾਈਕਰੋ ਇਕਨੋਮਿਕਸ ਹੈ ਜਾਂ ਜਿਹੜਾ ਮੈਕਰੋ ਇਕਨੋਮਿਕਸ ਹੈ ਇਹ ਇੱਕ ਗ੍ਰੀਕ ਵਰਡ ਨੇ। ਮਾਈਕਰੋ ਦਾ ਮਤਲਬ ਹੁੰਦਾ ਹੈ ਸਮਾਲ ਅਤੇ ਮੈਕਰੋ ਦਾ ਮਤਲਬ ਹੁੰਦਾ ਹੈ ਲਾਰਜ। ਜਦੋਂ ਅਸੀਂ ਅਰਥਸ਼ਾਸਤਰ ਨੂੰ ਇੰਡੀਵਿਜੁਅਲ ਪੁਆਇੰਟ ਆਫ ਵਿਊ ਨਾਲ, ਵਿਅਕਤੀਗਤ ਦ੍ਰਿਸ਼ਟੀਕੋਣ ਤੋਂ ਸਟੱਡੀ ਕਰਦੇ ਹਾਂ ਤਾਂ ਇਸ ਨੂੰ ਅਸੀਂ ਮਾਈਕਰੋ ਅਰਥਸ਼ਾਸਤਰ ਕਹਿ ਦਿੰਦੇ। ਜਿਸ ਤਰ੍ਹਾਂ ਮਾਈਕਰੋ ਅਰਥਸ਼ਾਸਤਰ ਦੇ ਵਿੱਚ ਇੱਕ ਕੰਜ਼ੂਮਰ ਕਦੋਂ ਸੰਤੁਲਨ ਦੀ ਹਾਲਤ ਵਿੱਚ ਹੁੰਦਾ, ਕੰਜ਼ੂਮਰ ਨੂੰ ਵੱਧ ਤੋਂ ਵੱਧ ਸੰਤੁਸ਼ਟੀ ਕਦੋਂ ਪ੍ਰਾਪਤ ਹੁੰਦੀ, ਇੱਕ ਜਿਹੜਾ ਉਤਪਾਦਕ ਹੈ ਉਸਨੂੰ ਵੱਧ ਤੋਂ ਵੱਧ ਲਾਭ ਕਿਵੇਂ ਹੋਏਗਾ, ਇੱਕ ਫਰਮ ਕਦੋਂ ਸੰਤੁਲਨ ਦੀ ਹਾਲਤ ਵਿੱਚ ਹੁੰਦੀ, ਇੱਕ ਇੰਡਸਟਰੀ ਜਿਹੜੀ ਹੈ ਕਦੋਂ ਸੰਤੁਲਨ ਦੀ ਹਾਲਤ ਵਿੱਚ ਹੁੰਦੀ। ਤਾਂ ਜਦੋਂ ਅਸੀਂ ਇਸ ਦੀ ਗੱਲ ਡਿਸਕਸ ਕਰਦੇ ਹਾਂ, ਕੀਮਤ ਜਿਹੜੀ ਹੈ ਕਿਸੇ ਵਸਤੂ ਦੀ ਕਿਵੇਂ ਨਿਸ਼ਚਿਤ ਹੁੰਦੀ ਹੈ, ਤਾਂ ਜਦੋਂ ਅਸੀਂ ਇਸਨੂੰ ਡਿਸਕਸ ਕਰਦੇ ਹਾਂ ਤਾਂ ਅਸੀਂ ਮਾਈਕਰੋ ਇਕਨੋਮਿਕਸ ਦੀ ਗੱਲ ਕਰਦੇ ਹਾਂ, ਇੱਕ ਵਸਤੂ ਦੀ ਕੀਮਤ ਦਾ ਨਿਰਧਾਰਨ ਕਰਦੇ ਹਾਂ। ਮੈਕਰੋ ਇਕਨੋਮਿਕ ਜਦੋਂ ਅਸੀਂ ਸਮੂਹਿਕ ਤੌਰ ਤੇ ਕਿਸੇ ਅਰਥ ਵਿਵਸਥਾ ਦਾ ਅਧਿਐਨ ਕਰਦੇ ਹਾਂ, ਸਾਰੇ ਖੇਤਰਾਂ ਦਾ ਅਧਿਐਨ ਕਰਦੇ ਹਾਂ, ਇੱਕ ਉਦਯੋਗ ਦੀ ਗੱਲ ਨਹੀਂ ਕਰਦੇ, ਸਾਰੇ ਉਦਯੋਗਾਂ ਦੀ ਗੱਲ ਕਰਦੇ ਹਾਂ, ਇੱਕ ਫਰਮ ਦੇ ਉਤਪਾਦਨ ਦੀ ਗੱਲ ਨਹੀਂ ਕਰਦੇ, ਅਸੀਂ ਨੈਸ਼ਨਲ ਪ੍ਰੋਡਕਸ਼ਨ ਦੀ ਗੱਲ ਕਰਦੇ ਹਾਂ,
ਇੱਕ ਫਰਮ ਜਾਂ ਇੱਕ ਉਦਯੋਗ ਦੀ ਇਨਕਮ ਦੀ ਗੱਲ ਨਹੀਂ ਕਰਦੇ, ਅਸੀਂ ਨੈਸ਼ਨਲ ਇਨਕਮ ਦੀ ਗੱਲ ਕਰਦੇ, ਇੱਕ ਵਿਅਕਤੀ ਦੇ ਰੁਜ਼ਗਾਰ ਦੀ ਗੱਲ ਨਹੀਂ ਕਰਦੇ, ਪੂਰਨ ਰੁਜ਼ਗਾਰ ਦੀ ਸਾਰੇ ਅਰਥਵਿਵਸਥਾ ਦੇ ਵਿੱਚ ਰੁਜ਼ਗਾਰ ਦੀ ਗੱਲ ਕਰਦੇ। ਜਦੋਂ ਅਸੀਂ ਮੈਕਰੋ ਇਕਨੋਮਿਕ ਲੈਵਲ ਤੇ ਸਮੂਹਿਕ ਅਰਥਵਿਵਸਥਾ ਦੇ ਐਂਗਲ ਤੋਂ, ਦ੍ਰਿਸ਼ਟੀਕੋਣ ਤੋਂ ਕਿਸੇ ਵੀ ਅਰਥਵਿਵਸਥਾ ਦਾ ਅਧਿਐਨ ਕਰਦੇ ਹਾਂ, ਤਾਂ ਇਸ ਨੂੰ ਅਸੀਂ ਕਹਿ ਦਿੰਦੇ ਹਾਂ ਸਮਸ਼ਟੀਗਤ ਅਰਥਸ਼ਾਸਤਰ ਜਾਂ ਅਸੀਂ ਮੈਕਰੋ ਇਕਨੋਮਿਕਸ। ਨੈਕਸਟ ਜਿਹੜਾ ਕਨਸੈਪਟ ਹੈ, ਦੈਟ ਇਜ਼ ਦਾ ਸਟੋਕ ਐਂਡ ਫਲੋ। ਸਟੋਕ ਐਂਡ ਫਲੋ ਕੀ ਹੁੰਦਾ ਹੈ? ਸਟੋਕ ਦੇ ਵਿੱਚ ਅਸੀਂ ਕਿਸੇ ਵੀ, ਚਾਹੇ ਉਹ ਕੱਚਾ ਮਾਲ ਹੈ ਚਾਹੇ ਉਹ ਨਿਰਮਿਤ ਮਾਲ ਹੈ, ਮੈਨੂਫੈਕਚਰਡ ਆਈਟਮ ਹੈ, ਇੱਕ ਨਿਸ਼ਚਿਤ ਸਮੇਂ ਤੇ ਜਿਸ ਵਸਤੂ ਦਾ ਜਿਹੜਾ ਭੰਡਾਰ ਹੁੰਦਾ ਹੈ, ਸਟੋਕ ਹੁੰਦਾ ਹੈ, ਜਮ੍ਹਾਂ ਰਾਸ਼ੀ ਹੁੰਦੀ ਹੈ, ਉਸਨੂੰ ਅਸੀਂ ਕਹਿ ਦਿੰਦੇ ਹਾਂ ਸਟੋਕ। ਮਤਲਬ ਐਟ ਏ ਪੁਆਇੰਟ ਆਫ ਟਾਈਮ ਦਾ ਸਟੋਕ ਆਫ ਗੁੱਡਸ ਇਜ਼ ਨੋਨ ਐਜ਼ ਦਾ ਸਟੋਕ। ਫਲੋ ਜਿਹੜਾ ਹੈ ਓਵਰ ਏ ਪੀਰੀਅਡ ਆਫ ਟਾਈਮ, ਕਿ ਇੱਕ ਸਮੇਂ ਤੋਂ ਲੈ ਕੇ ਦੂਸਰੇ ਸਮੇਂ ਤੱਕ, ਇੱਕ ਮਹੀਨੇ ਦੇ ਵਿੱਚ ਵਸਤੂਆਂ ਦੀ ਕਿੰਨੀ ਉਤਪਾਦਨ ਹੋਇਆ, ਇੱਕ ਮਹੀਨੇ ਦੇ ਵਿੱਚ ਵਸਤੂਆਂ ਦੀ ਕਿੰਨੀ ਵਿਕਰੀ ਹੋਈ, ਜਾਂ ਇੱਕ ਸਮੇਂ ਦੇ ਵਿੱਚ ਵਸਤੂਆਂ ਦਾ ਕਿੰਨਾ ਉਤਾਰ ਚੜਾਅ ਹੋਇਆ, ਤਾਂ ਇਸ ਨੂੰ ਅਸੀਂ ਕਹਿ ਦਿੰਦੇ ਹਾਂ ਫਲੋ। ਤਾਂ ਸਟੋਕ ਐਟ ਏ ਪੁਆਇੰਟ ਆਫ ਟਾਈਮ ਅਤੇ ਫਲੋ ਓਵਰ ਏ ਪੀਰੀਅਡ ਆਫ ਟਾਈਮ। ਨੈਕਸਟ ਜਿਹੜਾ ਕਨਸੈਪਟ ਹੈ, ਦੈਟ ਇਜ਼ ਦਾ ਸਟੈਟਿਕਸ ਐਂਡ ਡਾਇਨਾਮਿਕਸ, ਕਿ ਸਥਿਰ ਕੀ ਹੁੰਦਾ ਹੈ ਅਤੇ ਗਤੀਸ਼ੀਲ ਕੀ ਹੁੰਦਾ। ਜਿਸ ਲਾਅ ਆਫ ਡਿਮਾਂਡ ਦੇ ਵਿੱਚ ਅਸੀਂ ਪੜ੍ਹਦੇ ਹਾਂ ਕਿ ਬਾਕੀ ਗੱਲਾਂ ਸਥਿਰ ਰਹਿਣ 'ਤੇ ਜੇ ਕੀਮਤ ਵੱਧਦੀ ਹੈ ਤਾਂ ਡਿਮਾਂਡ ਘੱਟਦੀ ਹੈ, ਅਤੇ ਕੀਮਤ ਘਟਣ ਦੇ ਨਾਲ ਡਿਮਾਂਡ ਕੀ ਹੈ, ਵੱਧਦੀ ਹੈ। ਇਸ ਨੂੰ ਅਸੀਂ ਸਮੇਂ ਦੇ ਨਾਲ ਜਿਹੜਾ ਹੈ ਸੰਬੰਧਿਤ ਨਹੀਂ ਕਰਦੇ, ਤਾਂ ਇਹ ਇੱਕ ਸਟੈਟਿਕ ਕਨਸੈਪਟ ਹੋ ਗਿਆ। ਜੇ ਅਸੀਂ ਇਸ ਨੂੰ ਡਿਮਾਂਡ ਅਤੇ ਪ੍ਰਾਈਸ ਨੂੰ ਸਮੇਂ ਦੇ ਨਾਲ ਸੰਬੰਧਿਤ ਕਰ ਵੀ ਦਈਏ, ਜਿਸ ਤਰ੍ਹਾਂ ਕਿ ਮੇਰੇ ਲੈਫਟ ਹੈਂਡ ਸਾਈਡ 'ਤੇ ਅਸੀਂ ਦੇਖਦੇ ਹਾਂ ਕਿ ਡਿਮਾਂਡ ਡੀ ਟੀ ਇਜ਼ ਦਾ ਫੰਕਸ਼ਨ ਆਫ ਪੀ ਟੀ। ਇਹਦਾ ਮਤਲਬ ਕੀ ਹੋਇਆ ਕਿ ਡਿਮਾਂਡ ਐਟ ਏ ਪੁਆਇੰਟ ਆਫ ਟਾਈਮ ਇਜ਼ ਦਾ ਫੰਕਸ਼ਨ ਆਫ ਪ੍ਰਾਈਸ ਐਟ ਏ ਟਾਈਮ। ਮਤਲਬ ਕਿ ਇੱਕ ਨਿਸ਼ਚਿਤ ਸਮੇਂ 'ਤੇ ਜਿਹੜੀ ਵਸਤੂ ਦੀ ਕੀਮਤ ਹੈ, ਉਹ ਉਸੇ ਸਮੇਂ 'ਤੇ ਵਸਤੂ ਦੀ ਮੰਗ 'ਤੇ ਨਿਰਭਰ ਕਰਦੀ ਹੈ। ਇਸੇ ਤਰ੍ਹਾਂ ਜਿਹੜੀ ਸਪਲਾਈ ਹੈ ਨਿਸ਼ਚਿਤ ਸਮੇਂ 'ਤੇ, ਉਸ ਸਮੇਂ ਦੀ ਕੀਮਤ 'ਤੇ ਨਿਰਭਰ ਕਰਦੀ ਹੈ। ਤਾਂ ਜਿਸ ਕੀਮਤ 'ਤੇ ਡਿਮਾਂਡ ਅਤੇ ਸਪਲਾਈ ਇੱਕ ਦੂਜੇ ਦੇ ਬਰਾਬਰ ਹੁੰਦੇ ਹੈ, ਤਾਂ ਉੱਥੇ ਇਹ ਸੰਤੁਲਨ ਕੀਮਤ ਜਿਹੜੀ ਹੈ ਨਿਸ਼ਚਿਤ ਹੁੰਦੀ। ਤਾਂ ਇਹ ਵੀ ਇੱਕ ਸਟੈਟਿਕ ਕਨਸੈਪਟ ਹੈ, ਕਿਉਂਕਿ ਇਸਦੇ ਵਿੱਚ ਅਸੀਂ ਇੱਕ ਨਿਸ਼ਚਿਤ ਸਮੇਂ 'ਤੇ ਗੱਲ ਕਰ ਰਹੇ ਹਾਂ, ਕਿ ਇਸਦੇ ਵਿੱਚ ਓਵਰ ਏ ਪੀਰੀਅਡ ਆਫ ਟਾਈਮ ਦੀ ਅਸੀਂ ਗੱਲ ਨਹੀਂ ਕਰ ਰਹੇ, ਕਿ ਇੱਕ ਨਿਸ਼ਚਿਤ ਸਮੇਂ ਦੇ ਉੱਤੇ, ਕਰੰਟ ਪੀਰੀਅਡ ਦੇ ਉੱਤੇ ਜਾਂ ਪਾਸਟ ਸਮੇਂ ਦੇ ਉੱਤੇ ਜਿਸ ਵਸਤੂ ਦੀ ਕੀਮਤ ਜਿੰਨੀ ਹੁੰਦੀ ਹੈ, ਉਸ ਸਮੇਂ ਦੇ ਉੱਤੇ ਉਸ ਵਸਤੂ ਦੀ ਡਿਮਾਂਡ ਕਿੰਨੀ ਕੀਤੀ ਜਾਂਦੀ ਹੈ, ਤਾਂ ਇਸ ਕਰਕੇ ਇਹ ਕੀ ਹੋ ਗਿਆ, ਸਟੈਟਿਕ ਕਨਸੈਪਟ। ਲੇਕਿਨ ਆਮ ਤੌਰ 'ਤੇ ਜਦੋਂ ਵਸਤੂ ਦੀ ਕੀਮਤ ਵਿੱਚ ਤਬਦੀਲੀ ਹੁੰਦੀ ਹੈ, ਤਾਂ ਉਸੇ ਸਮੇਂ ਵਸਤੂ ਦੀ ਮੰਗ ਵਿੱਚ ਤਬਦੀਲੀ ਨਹੀਂ ਹੁੰਦੀ, ਜਾਂ ਜਿਸ ਸਮੇਂ ਕੀਮਤ ਵਿੱਚ ਤਬਦੀਲੀ ਹੁੰਦੀ ਹੈ, ਉਸ ਸਮੇਂ 'ਤੇ ਸਪਲਾਈ ਦੇ ਵਿੱਚ ਤਬਦੀਲੀ ਜਿਹੜੀ ਹੈ ਉਹ ਨਹੀਂ ਹੁੰਦੀ। ਤਾਂ ਜਦੋਂ ਕੀਮਤ ਦੇ ਵਿੱਚ ਤਬਦੀਲੀ ਹੁੰਦੀ ਹੈ ਪਿਛਲੇ ਸਮੇਂ ਦੇ ਵਿੱਚ, ਜੇ ਅੱਜ ਕੀਮਤ ਵਿੱਚ ਤਬਦੀਲੀ ਹੋਈ ਹੈ, ਤਾਂ ਵਸਤੂ ਦੀ ਮੰਗ ਦੇ ਵਿੱਚ ਜਾਂ ਪੂਰਤੀ ਵਿੱਚ ਜਿਹੜੀ ਤਬਦੀਲੀ ਹੈ, ਉਹ ਕੁਛ ਸਮੇਂ ਬਾਅਦ ਹੋਏਗੀ। ਉਹ ਘੰਟੇ ਬਾਅਦ ਵੀ ਹੋ ਸਕਦੀ ਹੈ, 2 ਘੰਟੇ ਬਾਅਦ ਵੀ ਹੋ ਸਕਦੀ ਹੈ, 10 ਮਿੰਟ ਬਾਅਦ ਵੀ ਹੋ ਸਕਦੀ ਹੈ, 1 ਦਿਨ ਬਾਅਦ ਵੀ ਹੋ ਸਕਦੀ ਹੈ, ਜਾਂ ਕੁਛ ਮਹੀਨੇ ਬਾਅਦ ਜਾਂ ਕੁਛ ਸਾਲਾਂ ਬਾਅਦ ਵੀ ਹੋ ਸਕਦੀ। ਉਹ ਵਸਤੂ ਦੀ ਨੇਚਰ 'ਤੇ ਡਿਪੈਂਡ ਕਰਦੀ ਹੈ। ਜਦੋਂ ਅਸੀਂ
ਜਿਸ ਤਰ੍ਹਾਂ ਕਿ ਇਸ 'ਚ ਦਿਖਾਇਆ ਗਿਆ ਰਾਈਟ ਹੈਂਡ ਸਾਈਡ 'ਤੇ ਕਿ ਪੀ ਟੀ ਮਾਈਨਸ 1, ਪੀ ਟੀ ਮਾਈਨਸ 1 ਦਾ ਮਤਲਬ ਕਿ ਪ੍ਰੀਵੀਅਸ ਟਾਈਮ ਦੇ ਵਿੱਚ ਜਿਹੜੀ ਪ੍ਰਾਈਸ ਹੈ ਉਸ ਪ੍ਰਾਈਸ ਦਾ ਜਿਹੜਾ 'ਤੇ ਡਿਪੈਂਡ ਕਰਦੀ ਹੈ ਅੱਜ ਦੀ ਜਿਹੜੀ ਸਪਲਾਈ ਹੈ। ਤਾਂ ਇਸੇ ਤਰ੍ਹਾਂ ਮਤਲਬ ਕਿ ਜੋ ਪਹਿਲੇ ਸਮੇਂ ਦੇ ਵਿੱਚ ਕੁਛ ਸਮੇਂ ਪਹਿਲਾਂ ਜਿਹੜੀ ਵਸਤੂ ਦੀ ਕੀਮਤ ਸੀ ਉਸ ਕੀਮਤ ਦਾ ਅੱਜ ਦੀ ਸਪਲਾਈ 'ਤੇ ਪ੍ਰਭਾਵ ਪਏਗਾ। ਜਦੋਂ ਅਸੀਂ ਇਸ ਤਰ੍ਹਾਂ ਸਪਲਾਈ ਅਤੇ ਡਿਮਾਂਡ ਨੂੰ ਅਲੇਟ ਕਰਾਂਗੇ, ਮਤਲਬ ਕਿ ਟਾਈਮ ਲੈਗ ਦਾ ਅੰਤਰ, ਸਮੇਂ ਦੇ ਅੰਤਰ ਨੂੰ ਅਸੀਂ ਅੱਜ ਦੇ ਸਮੇਂ ਦੇ ਨਾਲ ਅੱਜ ਸਮੇਂ ਦੀ ਡਿਮਾਂਡ ਨੂੰ ਅਤੇ ਸਪਲਾਈ ਨੂੰ ਰਿਲੇਟ ਕਰਾਂਗੇ, ਤਾਂ ਇਹ ਸਟੈਟਿਕ ਕਨਸੈਪਟ ਜਿਹੜਾ ਹੈ ਇਹ ਡਾਇਨਾਮਿਕ ਕਨਸੈਪਟ ਦੇ ਵਿੱਚ ਕੀ ਹੋ ਜਾਏਗਾ, ਚੇਂਜ ਹੋ ਜਾਏਗਾ। ਤਾਂ ਇਹੀ ਅੱਜ ਅਸੀਂ ਡਿਸਕਸ ਕਰਨਾ ਸੀ। ਹੁਣ ਜੋ ਵੀ ਅਸੀਂ ਕੀਤਾ ਉਸਨੂੰ 5 ਮਿੰਟ ਦੇ ਵਿੱਚ ਰਿਵਾਈਜ਼ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਸ਼ੁਰੂ ਵਿੱਚ ਅਸੀਂ ਡੈਫੀਨੇਸ਼ਨ ਆਫ ਇਕਨੋਮਿਕਸ ਦੀ ਗੱਲ ਕੀਤੀ ਕਿ ਸੈਮਲਸਨ ਨੇ ਅਰਥਸ਼ਾਸਤਰ ਬਾਰੇ ਕੀ ਕਿਹਾ, ਅਤੇ ਕਈ ਅਰਥਸ਼ਾਸਤਰੀਆਂ ਨੇ ਆਪਣੇ ਆਪਣੇ ਢੰਗ ਦੇ ਨਾਲ, ਐਡਮ ਸਮਿਥ ਨੇ, ਮਾਰਸ਼ਲ ਨੇ, ਰੋਬਿਨਸ ਨੇ, ਉਹਨਾਂ ਦੀ ਬਰੀਫ ਦੇ ਵਿੱਚ ਕੀ ਪਰਿਭਾਸ਼ਾਵਾਂ ਨੇ, ਉਹਨਾਂ ਦੇ ਕੀ ਫੀਚਰਸ ਨੇ। ਫਿਰ ਰੋਬਿਨਸ ਨੇ ਸਕੇਸਟੀ ਕਨਸੈਪਟ ਨੂੰ ਦੱਸਿਆ ਕਿ ਸਾਧਨ ਸਾਡੇ ਕੋਲ ਘੱਟ ਹੁੰਦੇ ਆ, ਉਹਨਾਂ ਸਾਧਨਾਂ ਦੇ ਵਿਕਲਪਿਕ ਪ੍ਰਯੋਗ ਹੁੰਦੇ ਆ, ਅਤੇ ਜਿਹੜੀਆਂ ਸਾਡੀਆਂ ਜਿਹੜੀਆਂ ਵਾਂਟਸ ਨੇ ਉਹ ਅਨਲਿਮਿਟਿਡ ਹੁੰਦੀਆਂ ਨੇ, ਕਿਉਂਕਿ ਵਾਂਟ ਸਾਡੀਆਂ ਅਨਲਿਮਿਟਿਡ ਨੇ, ਸਾਧਨ ਸਾਡੇ ਕੋਲ ਘੱਟ ਨੇ। ਇਸੇ ਕਰਕੇ ਜਿਹੜੀਆਂ ਸੈਂਟਰਲ ਪ੍ਰੋਬਲਮ ਜਿਹੜੀਆਂ ਨੇ, ਵਟ ਟੂ ਪ੍ਰੋਡਿਊਸ, ਹਾਊ ਟੂ ਪ੍ਰੋਡਿਊਸ, ਫੋਰ ਹੋਮ ਟੂ ਪ੍ਰੋਡਿਊਸ, ਟੂ ਹੋਮ ਟੂ ਬੀ, ਮਤਲਬ ਹਾਊ ਟੂ ਬੀ ਡਿਸਟ੍ਰੀਬਿਊਟਿਡ, ਇਹ ਸਾਰੀਆਂ ਸੈਂਟਰਲ ਪ੍ਰੋਬਲਮ ਜਿਹੜੀਆਂ ਨੇ ਅਰਾਈਜ਼ ਹੋ ਜਾਂਦੀਆਂ। ਫਿਰ ਅਸੀਂ ਪ੍ਰੋਡਕਸ਼ਨ ਦੀ ਪਰਿਭਾਸ਼ਾ ਦਿੱਤੀ ਸੀ ਕਿ ਕ੍ਰੀਏਸ਼ਨ ਆਫ ਦਾ ਯੂਟਿਲਿਟੀ, ਦ੍ਰਿਸ਼ਟੀਕੋਣ ਨੂੰ ਪੈਦਾ ਕਰਨ ਨੂੰ ਹੀ ਅਸੀਂ ਉਤਪਾਦਨ ਕਹਿ ਦਿੰਦੇ ਹਾਂ। ਫਿਰ ਅਸੀਂ ਦੱਸਿਆ ਕਿ ਪ੍ਰੋਬਲਮ ਆਫ ਗਰੋਥ, ਕਿਉਂਕਿ ਸਾਧਨ ਸਾਡੇ ਕੋਲ ਘੱਟ ਹੈ, ਜ਼ਰੂਰਤਾਂ ਸਾਡੀਆਂ ਜ਼ਿਆਦਾ ਨੇ, ਇਸ ਕਰਕੇ ਪ੍ਰੋਬਲਮ ਆਫ ਗਰੋਥ ਜਿਹੜੀ ਹੈ ਇਹ ਰਾਈਜ਼ ਹੁੰਦੀ ਹੈ। ਫਿਰ ਅਸੀਂ ਪਬਲਿਕ ਐਂਡ ਪ੍ਰਾਈਵੇਟ ਗੁੱਡਸ ਦੀ ਗੱਲ ਕੀਤੀ ਕਿ ਪਬਲਿਕ ਗੁੱਡਸ, ਚਾਹੇ ਕੋਈ ਵਿਅਕਤੀ ਵਸਤੂ ਦੀ ਕੀਮਤ ਦੇ ਸਕਦਾ ਜਾਂ ਨਹੀਂ ਦੇ ਸਕਦਾ, ਜਦੋਂ ਉਸ ਵਸਤੂ ਨੂੰ ਯੂਜ ਕਰ ਸਕਦਾ ਉਦੋਂ ਉਹਨੂੰ ਪਬਲਿਕ ਗੁੱਡਸ ਕਹਿ ਦਿੰਦੇ ਹਾਂ। ਜਿਸ ਤਰ੍ਹਾਂ ਪਾਰਕ ਦੇ ਵਿੱਚ ਜਾਣਾ, ਮਿਊਨਿਸਪਲ ਪਾਰਕ ਦੇ ਵਿੱਚ ਜਾਣਾ, ਤਾਂ ਉਹਦੀ ਕੋਈ ਫੀਸ ਨਹੀਂ ਹੁੰਦੀ, ਤਾਂ ਹਰੇਕ ਵਿਅਕਤੀ ਉਸ ਦੀ ਸਰਵਿਸਿਸ ਨੂੰ ਲੈ ਸਕਦਾ, ਉਸਦੇ ਜਿਹੜਾ ਜੋ ਉਸਦਾ ਕੁਦਰਤ ਦਾ ਨਜ਼ਾਰਾ ਉਸਨੂੰ ਆਨੰਦ ਮਾਣ ਸਕਦਾ। ਡਿਫੈਂਸ ਸਰਵਿਸਿਸ ਨੇ, ਪੁਲਿਸ ਸਰਵਿਸਿਸ ਨੇ, ਤਾਂ ਪ੍ਰਾਈਵੇਟ ਗੁੱਡਸ ਜਿਹਨਾਂ ਵਸਤੂਆਂ ਨੂੰ ਜਿਹੜੇ ਵਿਅਕਤੀ ਖਰੀਦ ਸਕਦੇ ਨੇ, ਕੀਮਤ ਦੇ ਸਕਦੇ ਨੇ, ਉਹੀ ਵਿਅਕਤੀ ਉਸ ਵਸਤੂ ਦਾ ਉਪਯੋਗ ਕਰ ਸਕਦੇ ਨੇ, ਤਾਂ ਉਹਨਾਂ ਨੂੰ ਅਸੀਂ ਪ੍ਰਾਈਵੇਟ ਗੁੱਡਸ ਕਹਿੰਦੇ ਹਾਂ। ਅਤੇ ਦੂਜੇ ਵਿਅਕਤੀ ਜਿਹੜੇ ਕੀਮਤ ਨਹੀਂ ਦੇ ਸਕਦੇ ਉਹ ਇਹਨਾਂ ਵਸਤੂ ਦੇ ਪ੍ਰਯੋਗ ਤੋਂ ਵਾਂਝੇ ਰਹਿ ਜਾਂਦੇ ਨੇ, ਵੰਚਿਤ ਰਹਿ ਜਾਂਦੇ। ਫਿਰ ਅਸੀਂ ਪ੍ਰੋਡਕਸ਼ਨ ਪੋਸੀਬਿਲਟੀ ਕਰਵ ਦੀ ਗੱਲ ਕੀਤੀ ਕਿ ਪ੍ਰੋਡਕਸ਼ਨ ਪੋਸੀਬਿਲਟੀ ਕਰਵ ਜਿਹੜੀ ਹੈ ਦੋ ਵਸਤੂਆਂ ਦੇ ਅਜਿਹੇ ਜੋੜੇ ਨੂੰ ਸ਼ੋਅ ਕਰਦੀ ਹੈ ਜਿਹਨਾਂ ਨੂੰ ਦਿੱਤੇ ਹੋਏ ਸਾਧਨਾਂ ਦੇ ਨਾਲ ਅਸੀਂ ਉਤਪਾਦਨ ਕਰ ਸਕਦੇ ਹਾਂ। ਤਾਂ ਫਿਰ ਇਹ ਟੇਬਲ ਅਤੇ ਡਾਇਗਰਾਮ ਨੂੰ ਅਸੀਂ ਐਕਸਪਲੇਨ ਕੀਤਾ ਸੀ। ਫਿਰ ਅਸੀਂ ਜਿਹੜੀ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਦੇ ਜਿਹੜੇ ਕੈਰੈਕਟਰਿਸਟਿਕਸ ਨੇ, ਜਿਹੜੀਆਂ ਇਹਦੀਆਂ ਵਿਸ਼ੇਸ਼ਤਾਵਾਂ ਨੇ, ਅਤੇ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਜਿਹੜੀ ਹੈ ਡਾਊਨਲੋਡ ਸਲੋਰਿੰਗ ਹੁੰਦੀ ਹੈ, ਅਤੇ ਇੱਕ ਵਸਤੂ ਉਤਪਾਦਨ ਨੂੰ ਵਧਾਉਣ ਦੇ ਲਈ ਦੂਜੇ ਵਸਤੂ ਦੇ ਉਤਪਾਦਨ ਸਾਨੂੰ ਛੱਡਣਾ ਪੈਂਦਾ, ਅਤੇ ਇਹ ਜਿਹੜੀ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਹੈ ਇਹ ਮੂਲ ਬਿੰਦੂ ਤੋਂ ਦੂਰ ਹੁੰਦੀ ਹੈ।
ਇਹ ਸ਼ੋ ਕਰਦੀ ਹੈ ਕਿ ਮਾਦਰੇ ਟੂ ਟੈਕਨੀਕਲ ਟ੍ਰਾਂਸਫੋਰਮੇਸ਼ਨ ਜਿਹੜੀ ਹੈ ਉਹ ਇਨਕਰੀਜਿੰਗ ਇਨ ਨੇਚਰ ਹੁੰਦੀ ਹੈ, ਅਤੇ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਜਿਹੜੀ ਹੈ ਸਟੇਟ ਲਾਈਨ ਵੀ ਹੋ ਸਕਦੀ ਹੈ। ਜ਼ਰੂਰੀ ਨਹੀਂ ਕਿ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ 'ਤੇ ਹੀ ਉਸਨੂੰ ਉਤਪਾਦਨ ਕਰੀਏ, ਪ੍ਰੋਡਕਸ਼ਨ ਪੋਸੀਬਿਲਿਟੀ ਕਰਵ 'ਤੇ ਜੇ ਕੋਈ ਕੰਬੀਨੇਸ਼ਨ ਪਾਇਆ ਜਾਂਦਾ ਹੈ ਉਹ ਸ਼ੋ ਕਰਦਾ ਕਿ ਰਿਸੋਰਸਿਸ ਉਸਨੂੰ ਪੂਰੀ ਤਰ੍ਹਾਂ ਯੂਟੀਲਾਈਜ਼ ਕਰ ਲਿਆ, ਐਫੀਸ਼ੀਐਂਟਲੀ ਯੂਜ ਕਰ ਲਿਆ। ਜੇ ਇਸਦੇ ਕਰਵ ਦੇ ਉੱਤੇ ਕੋਈ ਕੰਬੀਨੇਸ਼ਨ ਨਹੀਂ ਪਾਇਆ ਜਾਂਦਾ ਤਾਂ ਇਹਦਾ ਮਤਲਬ ਰਿਸੋਰਸਿਸ ਨੂੰ ਅਸੀਂ ਪੂਰੀ ਤਰ੍ਹਾਂ ਯੂਟੀਲਾਈਜ਼ ਨਹੀਂ ਕੀਤਾ। ਫਿਰ ਪ੍ਰੋਡਕਸ਼ਨ ਪੋਸੀਬਿਲਿਟੀ ਕਰਵ ਸ਼ਿਫਟ ਰਾਈਟ ਹੈਂਡ ਸਾਈਡ 'ਤੇ ਵੀ ਸ਼ਿਫਟ ਹੋ ਸਕਦੀ ਹੈ ਅਤੇ ਇਨਵਰਡ ਵੀ ਸ਼ਿਫਟ ਹੋ ਸਕਦੀ ਹੈ। ਉਸ ਤੋਂ ਬਾਅਦ ਅਸੀਂ ਕਿਹਾ ਕਿ ਤਿੰਨ ਤਰ੍ਹਾਂ ਦੀ ਇਕੋਨਮੀ ਨੇ, ਕੈਪਿਟਲਿਸਟ, ਸੋਸ਼ਲਿਸਟ ਅਤੇ ਮਿਕਸਡ ਇਕੋਨਮੀ, ਅਤੇ ਦੋ ਤਰ੍ਹਾਂ ਦੀ ਮੈਥੋਲੋਜੀਸ ਨੇ, ਇੰਡਕਟਿਵ ਐਂਡ ਡਿਡਕਟਿਵ ਰੀਜਨਿੰਗ। ਫਿਰ ਅਸੀਂ ਇਕੁਲੇਰੀਅਮ ਦੀ ਗੱਲ ਕੀਤੀ, ਇਕੁਲੇਰੀਅਮ ਜਿਹੜਾ ਹੈ ਪਾਰਸ਼ਲ ਵੀ ਹੋ ਸਕਦਾ ਅਤੇ ਜਨਰਲ ਵੀ ਹੋ ਸਕਦਾ। ਅਤੇ ਕਈ ਇਕੋਨੋਮਿਸਟ ਦੇ ਆਪਣੇ ਆਪਣੇ ਵਿਚਾਰ ਨੇ ਕਿ ਇਕਨੋਮਿਕਸ ਜਿਹੜਾ ਪੋਜੀਟਿਵ ਇਕਨੋਮਿਕਸ ਵੀ ਹੋ ਸਕਦੀ ਹੈ, ਨੋਰਮੇਟਿਵ ਇਕਨੋਮਿਕਸ ਵੀ ਹੋ ਸਕਦੀ ਹੈ। ਪੋਜੀਟਿਵ ਦਾ ਮਤਲਬ ਜਦੋਂ ਅਸੀਂ ਫੈਕਟਸ ਐਂਡ ਫਿਗਰਸ ਨੂੰ ਐਸ ਸੱਚ ਐਕਸਪਲੇਨ ਕਰਦੇ ਹਾਂ ਤਾਂ ਉਹਨੂੰ ਅਸੀਂ ਧਨਾਤਮਕ ਅਰਥਸ਼ਾਸਤਰ ਕਹਿ ਦਿੰਦੇ ਹਾਂ। ਨੋਰਮੇਟਿਵ ਤੇ ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ, ਉਸਨੂੰ ਅਸੀਂ ਆਦਰਸ਼ ਅਰਥਸ਼ਾਸਤਰ ਜਿਹੜਾ ਹੈ ਕਹਿ ਦਿੰਦੇ। ਫਿਰ ਅਸੀਂ ਮਾਈਕਰੋ ਅਤੇ ਮੈਕਰੋ ਇਕਨੋਮਿਕਸ ਦੀ ਗੱਲ ਕੀਤੀ। ਮਾਈਕਰੋ ਨੂੰ ਅਸੀਂ ਵਿਅਸਟੀਗਤ ਅਰਥਸ਼ਾਸਤਰ ਕਹਿ ਦਿੰਦੇ, ਮੈਕਰੋ ਇਕਨੋਮਿਕਸ ਨੂੰ ਅਸੀਂ ਸਮਸ਼ਟੀਗਤ ਅਰਥਸ਼ਾਸਤਰ ਕਹਿ ਦਿੰਦੇ। ਫਿਰ ਅਸੀਂ ਸਟੋਕ ਐਂਡ ਫਲੋ ਦੀ ਗੱਲ ਕੀਤੀ, ਸਟੋਕ ਐਟ ਏ ਪੁਆਇੰਟ ਆਫ ਟਾਈਮ ਅਤੇ ਫਲੋ ਓਵਰ ਏ ਪੀਰੀਅਡ ਆਫ ਟਾਈਮ। ਫਿਰ ਅਸੀਂ ਲਾਸਟ ਦੇ ਵਿੱਚ ਡਿਸਕਸ ਕੀਤਾ ਕਿ ਸਟੈਟਿਕਸ ਕੀ ਹੁੰਦਾ ਹੈ ਅਤੇ ਡਾਇਨਾਮਿਕਸ ਕੀ। ਥੈਂਕ ਯੂ।